ਪਿਛ 24 ਆਰ ਟੀਵੀ ਦੇ ਅੱਜ ਦੇ ਪ੍ਰੋਗਰਾਮ 'ਚ ਤੁਹਾਡਾ ਬਹੁਤ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਹੋਸਟ ਪਾਲ ਚੀਮਾ ਤੇ ਅੱਜ ਸਾਡੇ ਨਾਲ ਜੁੜੇ ਨੇ ਸਰਬਜੀਤ ਕੌਰ ਲੁੱਧੜ ਜਿਹੜੇ ਕਿ ਬਿਯੋਂਡ ਕੇਅਰ ਇੰਸ਼ੋਰੈਂਸ ਸੋਲਿਊਸ਼ਨ ਦੇ ਮਾਲਕ ਨੇ ਜੀ। ਬੜਾ ਲੰਬਾ ਚੌੜਾ ਇਹਨਾਂ ਦਾ ਕੰਮ ਹੈ। ਇਹਨਾਂ ਦਾ फ़ोन ਨੰਬਰ ਹੈਗਾ ਜੀ 416 879 3039 416 879 3039। ਤੁਸੀਂ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਇੰਸ਼ੋਰੈਂਸ ਵਾਸਤੇ ਕਾਲ ਕਰ ਸਕਦੇ ਹੋ। ਜੇ ਤੁਹਾਡੇ ਘਰ ਦੇ ਵਿੱਚ ਕਿਸੇ ਦੀ ਐਕਸੀਡੈਂਟਲ ਡੈਥ ਹੋ ਗਈ ਜਾਂ ਵੈਸੇ ਜਿਹੜੀ ਐਕਸੀਡੈਂਟ ਹੀ ਹੁੰਦਾ ਬੇਸਿਕਲੀ ਜਾਂ ਅਨਟਾਈਮਲੀ ਡੈਥ ਹੋ ਗਈ ਹੈ ਤੇ ਤੁਹਾਨੂੰ ਇਹ ਨਹੀਂ ਪਤਾ ਕਿ ਉਹਨਾਂ ਦੀ ਕੋਈ ਇੰਸ਼ੋਰੈਂਸ ਸੀਗੀ ਵੀ ਕਿ ਨਹੀਂ ਸੀਗੀ, ਤੁਸੀਂ ਇਹਨਾਂ ਨਾਲ ਕਾਲ ਕਰ ਸਕਦੇ। ਤੁਹਾਨੂੰ ਲੱਭ ਕੇ ਦੱਸ ਦੇਣਗੇ ਕਿ ਤੁਹਾਡੇ ਜਿਹੜਾ ਪਰਿਵਾਰ ਦਾ ਜੀ ਚਲਾ ਗਿਆ, ਕੀ ਉਹਨਾਂ ਨੇ ਇੰਸ਼ੋਰੈਂਸ ਲਿੱਤੀ ਸੀ ਤੁਹਾਡੇ ਵਾਸਤੇ ਕਿ ਨਹੀਂ ਸੀ ਲਿੱਤੀ। ਹੋਰ ਬੜੀਆਂ ਗੱਲਾਂ ਕਰਾਂਗੇ। ਗੱਲਾਂ ਕਰਨ ਤੋਂ ਪਹਿਲਾਂ ਅਸੀਂ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਆਪਣੇ ਪ੍ਰੋਗਰਾਮ ਦੇ ਵਿੱਚ। ਬਹੁਤ ਸ਼ੁਕਰੀਆ ਤੁਹਾਡਾ ਸਾਡੇ ਪ੍ਰੋਗਰਾਮ 'ਚ ਸ਼ਿਰਕਤ ਕਰਨ ਦਾ। ਤੁਸੀਂ ਸਾਡੇ ਪ੍ਰੋਗਰਾਮ ਨੂੰ ਦੇਖ ਰਹੇ ਹੋ ਇਸ ਵਕਤ ਟਿਕਟੌਕ ਉੱਤੇ ਲਾਈਵ। ਇਸ ਤੋਂ ਇਲਾਵਾ ਸਾਡਾ ਜਿਹੜਾ ਪ੍ਰੋਗਰਾਮ ਹੈ ਹੋਰ ਕਈ ਪਲੇਟਫਾਰਮ 'ਤੇ ਜਿਵੇਂ ਕਿ YouTube ਦੇ ਉੱਤੇ, ਫੇਸਬੁੱਕ ਦੇ ਉੱਤੇ, IPTV ਦੇ ਜਿਹੜੇ ਚੈਨਲ ਹੈਗੇ ਉਹਨਾਂ ਉੱਤੇ ਤੇ ਲਿੰਕਡਇਨ ਉੱਤੇ ਤੇ ਜਿਹੜੇ ਆਪਣੇ ਐਲਨ ਮਸਕ ਸਾਹਿਬ ਹੈਗੇ ਆ ਉਹਨਾਂ ਦਾ ਜਿਹੜਾ ਪਲੇਟਫਾਰਮ ਹੈ X ਜਿਹਨੂੰ ਕਹਿੰਦੇ ਆ, ਉਹਦੇ ਉੱਤੇ ਤੁਸੀਂ ਸਾਨੂੰ ਇਸ ਵਕਤ ਲਾਈਵ ਦੇਖ ਰਹੇ ਹੋ। ਤੁਸੀਂ ਕਿਤੇ ਵੀ ਸਾਨੂੰ ਸੁਣ ਸਕਦੇ ਹੋ ਤੇ ਜੇ ਤੁਹਾਡਾ ਕੋਈ ਸਵਾਲ ਹੈਗਾ, ਤੁਸੀਂ ਸਾਡੇ ਨਾਲ ਗੱਲਬਾਤ ਕਰਨੀ ਹੈ ਤਾਂ ਅਸੀਂ ਤੁਹਾਡੇ ਸਵਾਲ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਨਾਲ ਜੁੜਨਗੇ ਸਰਬਜੀਤ ਕੌਰ ਲੁੱਧੜ ਜੀ। ਇਸ ਦੇ ਨਾਲ ਹੀ ਅਸੀਂ ਦੋਨੇ ਜਾਣੇ ਉਹਨਾਂ ਸਾਰੇ ਪਰਿਵਾਰਾਂ ਨੂੰ ਲੱਖ ਮੁਬਾਰਕਬਾਦ ਦੇਣੀ ਚਾਹਾਂਗੇ ਜਿਨ੍ਹਾਂ ਦੇ ਘਰ ਦੇ ਵਿੱਚ ਅੱਜ ਜਨਮ ਦਿਹਾੜੇ ਮਨਾਏ ਜਾ ਰਹੇ ਹੈ ਜਾਂ ਸਾਲਗਿਰਾ ਮਨਾਈ ਜਾ ਰਹੀ ਹੈ। ਇੱਕ ਨਵੇਂ ਆਏ ਬੱਚੇ ਦਾ ਖੁਸ਼ੀਆਂ ਨਾਲ ਸਵਾਗਤ ਕੀਤਾ ਜਾ ਰਿਹਾ। ਆਪਣੇ ਘਰ ਦੀ ਕਲੋਜ਼ਿੰਗ ਕਰਾ ਲਿੱਤੀ ਹੈ ਜਾਂ ਆਪਣੀ ਆਮਦਨ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ ਸੁਰੱਖਿਅਤ ਕਰ ਲਿੱਤਾ ਗਿਆ ਤਾਂ ਤੁਹਾਨੂੰ ਲੱਖ ਮੁਬਾਰਕਬਾਦ ਹੋਵੇ। ਕੀ ਤੁਸੀਂ ਕਦੇ ਸੋਚਿਆ ਕਿ ਜੇ ਤੁਸੀਂ BC 'ਚ ਟਰੈਵਲ ਕਰਦੇ ਹੋ ਤੇ ਇੱਕ ਕੋਈ ਜਗ੍ਹਾ ਹੈਗੀ ਆ ਜਿੱਥੇ ਕਿ ਤੁਸੀਂ ਫ੍ਰੀ ਸਟੇ ਵੀ ਕਰ ਸਕਦੇ ਹੋ? ਜੀ ਹਾਂ, ਬਿਲਕੁਲ ਫ੍ਰੀ ਸਟੇ ਕਰ ਸਕਦੇ ਹੋ। ਇੱਕ ਲਿਮਿਟ ਜ਼ਰੂਰ ਹੈਗੀ ਪੈਸੇ ਦੀ, ਪਰ ਟੈਕਨੀਕਲੀ ਫ੍ਰੀ ਵਰਗਾ ਹੀ ਸਮਝਿਆ ਜਾਵੇ। ਹੁਣ ਤੁਸੀਂ ਕਹੋਗੇ ਕਿ ਦੁਨੀਆ ਦੇ ਵਿੱਚ ਕੋਈ ਚੀਜ਼ ਫ੍ਰੀ ਤੇ ਹੈ ਨਹੀਂ। ਅਸੀਂ ਕਹਾਂਗੇ ਜੀ ਬਿਲਕੁਲ ਸੱਤ ਬਚਨ ਹੈ, ਕੋਈ ਚੀਜ਼ ਫ੍ਰੀ ਨਹੀਂ, ਥੋੜ੍ਹਾ ਜਿਹਾ ਉਪਰਾਲਾ ਤਾਂ ਕਰਨਾ ਹੀ ਪੈਂਦਾ। ਪਰ ਤੁਹਾਡੀ ਜਿਹੜੀ ਜੇਬ ਆ ਉਹਦੀ ਜਿਹੜੀ ਉਹਦੇ 'ਚ ਹੋਲ ਹੋਈ ਆ ਉਹ ਥੋੜ੍ਹੀ ਦੇਰ ਲਈ ਬੰਦ ਹੋ ਸਕਦੀ ਹੈ ਜੇ ਤੁਸੀਂ ਇਸ ਪ੍ਰੋਜੈਕਟ ਦੇ ਉੱਤੇ ਜਾਓ। ਅਸੀਂ ਤੁਹਾਡੇ ਨਾਲ ਇਹਦੇ ਬਾਰੇ ਅੱਗੇ ਜਾ ਕੇ ਗੱਲਬਾਤ ਕਰਾਂਗੇ। ਕੱਲ੍ਹ ਦਾ ਦਿਹਾੜਾ ਬੜਾ ਇੰਪੋਰਟੈਂਟ ਜੀ। ਲੋਕੀ ਅੱਖਾਂ ਗੱਡੀ ਬੈਠੇ ਆ ਕਿ ਬੈਂਕ ਆਫ ਕੈਨੇਡਾ ਕਿਹੜੇ ਪਾਸੇ ਸਾਹ ਲੈਂਦਾ ਜ਼ੋਰ ਦੀ, ਸੱਜੇ ਪਾਸੇ ਮੁੜਦਾ ਕਿ ਖੱਬੇ ਪਾਸੇ ਮੁੜਦਾ। ਮੈਂ ਤੇ ਸਰਬਜੀਤ ਕੌਰ ਤੁਹਾਡੇ ਨਾਲ ਗੱਲਾਂ ਕਰਾਂਗੇ ਕਿ ਹਾਊਸਿੰਗ ਦੀ ਸ਼ਾਰਟੇਜ ਕਿੱਦਾਂ ਇਹਨੂੰ ਮਤਲਬ ਹੱਲ ਕੀਤਾ ਜਾ ਸਕਦਾ। ਇਹ ਮੇਰੀ ਰਿਪੋਰਟ ਨਹੀਂ ਕਿ ਅਸੀਂ ਕਿਸੇ ਰਿਪੋਰਟ ਤੋਂ ਪੜ੍ਹਾਂਗੇ, ਇੰਟਰੈਕਟਿਵ ਤੁਹਾਡੇ ਨਾਲ ਗੱਲਬਾਤ ਕਰਨੀ ਚਾਹਾਂਗੇ। ਜੇ ਤੁਸੀਂ ਚਾਹੋ ਤਾਂ ਸਾਡੇ ਨਾਲ ਜੁੜ ਸਕਦੇ ਹੋ, ਆਪਣਾ ਸੁਨੇਹਾ ਸਾਨੂੰ ਟੈਕਸਟ ਮੈਸੇਜ ਦੇ ਜ਼ਰੀਏ ਦੱਸ ਸਕਦੇ ਹੋ। ਅਸੀਂ ਜ਼ਰੂਰ ਉਹਨੂੰ ਰਿਸਪੌਂਡ ਕਰਨ ਦੀ ਕੋਸ਼ਿਸ਼ ਕਰਾਂਗੇ। ਗੁੱਸਾ ਨਾ ਕਰਿਆ ਕਰੋ, ਕਈ ਵਾਰੀ ਪ੍ਰੋਗਰਾਮ ਚੱਲਦੇ ਵਿੱਚ ਸਾਨੂੰ ਪਤਾ ਨਹੀਂ ਲੱਗਦਾ ਕਿ ਕਿਹੜਾ ਆਇਆ ਤੇ ਕਿਹੜਾ ਚਲਾ ਗਿਆ। ਅਸੀਂ ਉਹਨਾਂ ਸਾਰੇ ਬੰਦਿਆਂ ਦਾ ਲੱਖ ਸ਼ੁਕਰਾਨਾ ਕਰਦੇ ਹਾਂ ਜਿਹੜੇ ਭਾਵੇਂ ਅੱਧੇ ਸੈਕਿੰਡ ਲਈ ਵੀ ਕਿਉਂ ਨਹੀਂ ਸਾਡੇ ਚੈਨਲ ਦੇ ਉੱਤੇ ਬ੍ਰੇਕ ਮਾਰਦੇ ਤੇ ਫਿਰ ਅੱਗੇ ਲੰਘ ਜਾਂਦੇ ਆ। ਸੋ ਹਰ ਇੱਕ ਦਾ ਟੇਸਟ ਡਿਫਰੈਂਟ ਆ, ਅਸੀਂ ਇਸ ਚੀਜ਼ ਨੂੰ ਪੂਰੀ ਤਰ੍ਹਾਂ ਰਿਕੋਗਨਾਈਜ਼ ਕਰਦੇ ਹਾਂ। ਹੁਣ ਜਿਹੜੀਆਂ ਖਬਰਾਂ ਸੁਣਨ 'ਚ ਆ ਰਹੀਆਂ ਉਹ ਤਾਂ ਇਹੀ ਸੁਣਨ 'ਚ ਆ ਰਹੀਆਂ ਕਿ ਭਾਈ ਹਲੇ ਬੈਂਕ ਆਫ ਕੈਨੇਡਾ ਜਿਹੜਾ ਰੇਟ ਨੂੰ ਨਹੀਂ ਟੱਚ ਕਰਨ ਵਾਲਾ। ਇੱਦਾਂ ਹੀ ਸਾਨੂੰ ਮਹਿਸੂਸ ਹੋ ਰਿਹਾ ਕਿ ਹਲੇ ਇਹ ਰੇਟ ਜਿਹੜੇ ਆ ਹੋਲਡ 'ਤੇ ਰੱਖਣਗੇ। ਕੀ ਤੁਹਾਨੂੰ ਪਤਾ ਕਿ ਇਸ ਵਕਤ ਜਿਹੜੇ ਅਕਾਊਂਟੈਂਟਾਂ ਦੀ ਸ਼ਾਰਟੇਜ ਬੜੀ ਚੱਲ ਰਹੀ ਹੈ? ਟੈਕਸ ਸੀਜ਼ਨ ਹੈਗਾ, ਕਈ ਕੈਨੇਡੀਅਨ ਕੰਪਨੀ ਜਿਹੜੀਆਂ ਅਕਾਊਂਟੈਂਟ ਦੀ ਹਾਇਰਿੰਗ ਲਈ ਲੱਗੀਆਂ ਹੋਈਆਂ। ਜੇ ਤੁਸੀਂ ਹਾਲੇ ਤੱਕ ਇਹਦੀ ਘੋਖ ਪੜਤਾਲ ਕੀਤੀ ਤੇ ਕਿਰਪਾ ਕਰਕੇ ਤੁਸੀਂ ਇਹਦੇ ਵੱਲ ਥੋੜ੍ਹਾ ਜਿਹਾ ਨਜ਼ਰ ਜ਼ਰੂਰ ਮਾਰਿਓ। ਇਸ ਤੋਂ ਇਲਾਵਾ ਜੇ ਤੁਸੀਂ ਗ੍ਰੇਟਰ ਟੋਰਾਂਟੋ ਏਅਰਪੋਰਟ ਅਥਾਰਟੀ ਦੇ ਵੈਬਸਾਈਟ 'ਤੇ ਜਾਂਦੇ ਹੋ ਤੇ ਤੁਹਾਨੂੰ ਉੱਥੇ ਕਿੰਨੀਆਂ ਹੀ ਜੌਬ ਪੋਸਟਿੰਗਸ ਲੱਭ ਜਾਣਗੀਆਂ। ਸੋ ਇੱਕ ਤੁਹਾਨੂੰ ਆਈਡੀਆ ਦੇ ਰਿਹਾ ਕਿ ਇੱਕ ਜੌਬਾਂ ਦੀ ਜ਼ਰੂਰਤ ਹੈਗੀ ਆ ਤੇ ਜਿੱਥੇ ਜੌਬਸ ਲੱਗੀਆਂ ਓਪਨ ਹੋਈਆਂ ਉੱਥੇ ਅਸੀਂ ਸ਼ਾਇਦ ਧਿਆਨ ਹੀ ਨਹੀਂ ਕਰਦੇ। ਸਾਡਾ ਧਿਆਨ ਜਿਹੜਾ ਸਾਰਾ ਟੀਮ ਹੋਟਲਾਂ 'ਤੇ ਜਾਂ ਮੈਕਡੋਨਲਡ 'ਤੇ ਜਾਂ ਕਿਤੇ ਹੋਰ ਲੱਗਾ। ਸੋ ਚੈੱਕ ਕਰੋ ਟੋਰਾਂਟੋ ਦੇ ਵੈਬਸਾਈਟ ਦੇ ਉੱਤੇ ਜਾ ਕੇ, ਕਿਤੇ ਨਾ ਕਿਤੇ ਤੁਹਾਨੂੰ ਉੱਥੇ ਕੋਈ ਨਾ ਕੋਈ ਪੋਜੀਸ਼ਨ ਜ਼ਰੂਰ ਲੱਭ ਜਾਏਗੀ। ਸੋ
ਡਿਪੈਂਡ ਕਰਦਾ, ਕਿਉਂਕਿ ਲੋਕਾਂ ਦਾ ਇੱਕ ਟਨਲ ਵਿਜ਼ਨ ਹੈਗਾ, ਉਹ ਅੱਗੇ ਐਕਸਪੈਂਡ ਹੀ ਨਹੀਂ ਕਰਦੇ। ਸੋ ਅਸੀਂ ਸਰਬਜੀਤ ਜੀ ਨੂੰ ਆਪਣੇ ਨਾਲ ਉਹ ਮੱਖੀਆਂ ਉਡਾ ਰਹੇ, ਸਰਬਜੀਤ ਜੀ ਉਡਾ ਲੈਣ ਤੇ ਉਹਨਾਂ ਨੂੰ, ਉਸ ਤੋਂ ਬਾਅਦ ਉਹਨਾਂ ਨੂੰ ਪ੍ਰੋਗਰਾਮ 'ਚ ਲੈ ਕੇ ਆਵਾਂਗੇ। ਬੜੀ ਵੱਡੀ ਮੱਖੀ ਮੈਂ ਦੇਖਿਆ, ਉਹਨੂੰ ਠਾ ਦੇਣੇ ਉਹਨਾਂ ਨੇ, ਮੇਰੇ ਸਾਹਮਣੇ ਕਤਲੇਆਮ ਕਰ ਦਿੱਤਾ। ਇਹ ਸੋਚਦੇ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਚੱਲ ਕੀ ਰਿਹਾ ਚਾਰੇ ਪਾਸੇ, ਪਰ ਸਾਡੀ ਜਿਹੜੀ ਨਜ਼ਰ ਆ ਉਹ ਹਰ ਪਾਸੇ ਜਿਹੜੀ ਹੈ ਨਾ ਉਹ ਗੱਡੀ ਹੋਈ ਹੈ CID ਵਾਲਿਆਂ ਵਾਂਗ, ਕੁਛ ਤਾਂ ਗੜਬੜ ਹੈ, ਕੁਛ ਤਾਂ ਗੜਬੜ ਹੈ। ਸੋ ਲਿਆਓ ਜੀ ਸਰਬਜੀਤ ਕੌਰ ਜੀ ਦਾ ਨਿੱਘਾ ਸਵਾਗਤ ਕਰੀਏ ਆਪਣੇ ਪ੍ਰੋਗਰਾਮ ਦੇ ਵਿੱਚ। ਸਰਬਜੀਤ ਜੀ, ਵੈਲਕਮ ਟੂ ਦਾ ਸ਼ੋ ਜੀ। Thank you, Paul ji. Beautiful set. I must congratulate you on that. And हाँ जी, मक्खियां नहीं सुना रही, बच्चे इतने लागे पुड़क रहे थे तो मैं उन्होंने कह रहा बाहर निकलो। ਅੱਛਾ, ਸਟੂਡੀਓ ਤੇ ਕਿਸੇ ਦੇ ਆਉਣ ਦੀ ਪਾਬੰਦੀ ਹੈਗੀ ਹੈ? ਕਿੱਦਾਂ ਬੱਚੇ ਕਿੱਦਾਂ ਸਟੂਡੀਓ 'ਚ ਵੜ ਗਏ ਆ? ਇਹਨਾਂ ਨੂੰ ਬਸ ਝਾਤੀਆਂ ਮਾਰ ਰਹੇ ਸੀ ਡੋਰ ਰਾਹੀਂ ਤੇ ਮੈਂ ਕਿਹਾ ਨਿਕਲੋ। ਇਹਨਾਂ ਨੂੰ ਤੁਸੀਂ ਸਖਤ ਤਾੜਨਾ ਪੱਤਰ ਦਿਓ ਜੀ, ਇਦਾਂ ਨਹੀਂ ਮਤਲਬ ਇਹ ਗੱਲ ਚੱਲਦੀ। ਨਹੀਂ ਜੀ, ਇਹ ਬੱਚੇ ਆ ਜਿੰਨੇ ਚਿਰ ਤੱਕ ਆ ਰਹੇ ਨੇ ਝਾਤੀਆਂ ਮਾਰ ਰਹੇ ਨੇ, ਬਹੁਤ ਅੱਛੀ ਗੱਲ ਹੈ। ਕੱਲ ਨੂੰ ਪੰਛੀਆਂ ਨੇ ਕਿੱਥੇ ਉੱਡ ਕੇ ਕਿਹੜੇ ਪ੍ਰਦੇਸ਼ ਜਾ ਕੇ ਆਪਣਾ ਡੇਰਾ ਲਾਉਣਾ ਹੈ ਜਾਂ ਕਿੱਥੇ। ਦੇਖੋ ਇਹ ਤਾਂ ਗੱਲ ਬਿਲਕੁਲ ਸਹੀ ਆ, ਇਹਦੇ 'ਚ ਤੇ ਕੋਈ ਦੋ ਰਾਈ ਨਹੀਂ ਗੀ। ਜਦ ਤੱਕ ਬੱਚੇ ਨੇੜੇ ਹੈਗੇ ਜੇ, ਉਦੋਂ ਤੱਕ ਤੁਸੀਂ ਜਿੰਨਾ ਇਹਨਾਂ ਨੂੰ ਮਾਣ ਸਕਦੇ ਹੋ ਮਾਣ ਲੈਣਾ ਚਾਹੀਦਾ। ਇਹ ਤੁਹਾਡੀ ਗੱਲ ਸੱਚ ਹੈ। ਕੱਲ ਨਹੀਂ ਪਤਾ ਕੱਲ ਹੋ ਨਾ ਹੋ, ਕਿਹੜਾ ਬੰਦਾ ਕਿੱਥੇ ਕਦੋਂ ਗੱਡੀ 'ਚ ਚੜ੍ਹ ਜੇ, ਕਿਸੇ ਦਾ ਨਹੀਂ ਪਤਾ ਲੱਗਦਾ। ਅੱਜ ਕੱਲ੍ਹ ਹਾਲਾਤ ਇੱਦਾਂ ਦੇ ਹੋਏ ਆ ਕਿ ਤੁਸੀਂ ਤਾਂ ਘਰ ਇਸ ਫੀਲਡ 'ਚ ਹੈਗੇ ਹੋ, ਤੁਹਾਨੂੰ ਤਾਂ ਰੋਜ਼ ਹੀ ਇਹੋ ਜਿਹੀਆਂ ਖਬਰਾਂ ਸੁਣਨ ਨੂੰ ਮਿਲਦੀਆਂ। ਤੇ ਇਹ ਹੈ ਹਾਂ, ਤਾਂ ਉਹੀ ਗੱਲ ਹੈ ਨਾ, ਤੁਹਾਡਾ ਤਾਂ ਰੋਜ਼ ਦਾ ਤੁਹਾਨੂੰ ਇਹ ਰਾਹ ਪੈਣੀ ਪੈਣਾ ਕਿ ਯਾਰ ਪਤਾ ਨਹੀਂ ਕੀ ਹੋ ਗਿਆ ਕੀ ਨਹੀਂ ਹੋ ਗਿਆ। ਸੋ ਵੀ ਹੀਅਰ ਦੈਟ ਆਲ ਦਾ ਟਾਈਮ। ਜੀ ਸਰਬਜੀਤ ਜੀ, ਇੱਕ ਅਚਾਨਕ ਅੱਜ ਮੇਰੇ ਅੱਖਾਂ ਅੱਗੇ ਇੱਕ ਖਬਰ ਜੀ ਲੰਘ ਗਈ ਤੇ ਮੈਂ ਕਿਹਾ ਇਹ ਵੀ ਬੜੀ ਵਧੀਆ ਗੱਲ ਆ। ਕਹਿੰਦੇ ਜੀ ਵੋਲੰਟੀਅਰ ਐਂਡ ਸਟੇ ਫॉर ਫ੍ਰੀ ਇਨ ਬ੍ਰਿਟਿਸ਼ ਕੋਲੰਬੀਆ। ਦੈਟਸ ਆਸਮ। ਹਾਂਜੀ, ਮੈਂ ਕਿਹਾ ਪੂਰੇ ਵੱਟ ਕੱਢੇ ਪਏ ਆ ਤੁਸੀਂ। ਆਹ ਦੇਖੋ ਕਿ ਉਹ ਕਹਿੰਦੇ ਆ ਕਿ ਜੇ ਤੁਸੀਂ ਜਾ ਰਹੇ ਹੋ BC ਦੇ ਵਿੱਚ, ਥੋੜ੍ਹਾ ਸਾਡਾ ਵੀ ਕੰਮ ਕਰ ਦਿਓ। ਸਾਡਾ ਕੰਮ ਕਰ ਦਿਓ, ਅਸੀਂ ਤੁਹਾਡਾ ਸਟੇ ਜਿਹੜਾ ਫ੍ਰੀ ਕਰਾ ਦਿਆਂਗੇ। ਜੇ ਤੁਸੀਂ 2 ਹਫ਼ਤਿਆਂ ਲਈ ਹਰ ਇੱਕ ਅਗਲੇ ਜਿਹੜੀ ਫਾਲ ਆਉਣੀ ਹੈ, ਜੇ ਫਾਲ ਦੇ ਵਿੱਚ ਤੁਸੀਂ 2 ਹਫ਼ਤਿਆਂ ਲਈ ਜਾ ਰਹੇ ਹੋ, ਕੋਈ ਸ਼ਹਿਰ ਹੈ ਜੀ ਰੈਵਲਸਟੋਕ ਇਨ BC, ਮੈਨੂੰ ਤਾਂ ਇਹਦਾ ਪਤਾ ਨਹੀਂ ਕਿੱਥੇ ਹੈਗਾ, ਪਰ ਰੈਵਲਸਟੋਕ ਹੈਗਾ BC ਦੇ ਵਿੱਚ। ਤੁਸੀਂ ਉੱਥੇ ਵੋਲੰਟੀਅਰ ਕਰ ਸਕਦੇ ਹੋ, ਸਟੇ ਫॉर ਫ੍ਰੀ। ਉਹਨਾਂ ਦਾ ਇੱਕ ਪ੍ਰੋਗਰਾਮ ਹੈ ਜਿਹਨੂੰ ਕਹਿੰਦੇ ਥੈਂਕਸ ਗਿਵਿੰਗ ਬੈਕ। ਦ ਸਿਟੀਜ਼ ਰੀਜਨਰੇਟਿਵ ਟੂਰਿਜ਼ਮ ਕੈਂਪੇਨ in exchange for helping with specific projects। ਮੈਂ ਸੁਣਿਆ ਸੀ ਕਿ ਜੇ ਤੁਸੀਂ ਇੰਡੀਆ ਸਫ਼ਰ ਕਰਨਾ ਜੀ, ਤੁਸੀਂ ਕੋਈ ਪੈਕੇਜ ਲੈ ਜਾਓ ਕਿਸੇ ਦਾ, ਤੇ ਉਹ ਤੁਹਾਡਾ ਕਿਰਾਇਆ ਵਗੈਰਾ ਜਿਹੜਾ ਉਹ ਤੁਹਾਡਾ ਕਹਿੰਦਾ ਪੇ ਕਰ ਦਿੰਦੇ ਆ। ਫਿਰ ਮੈਂ ਸੋਚਿਆ ਪੈਕੇਜ ਕੀ ਹੋ ਜਾਣਾ, ਇਹ ਵੀ ਦੇਖਣ ਵਾਲੀ ਗੱਲ ਹੈ। ਇੱਦਾਂ ਨਾ ਹੋਏ ਕਿ ਘਰ ਘੱਟ ਪਹੁੰਚੇ ਕਿ ਜੇਲ੍ਹ 'ਚ ਜ਼ਿਆਦਾ ਬੈਠੇ ਹੋਏ ਆ ਨਾ, ਇਸ ਕਰਕੇ ਉਹ ਮੈਨੂੰ ਆਈਡੀਆ ਪਸੰਦ ਨਹੀਂ ਆਇਆ। ਸੋ ਇਹ ਕਹਿੰਦੇ ਮੈਂ ਤੁਹਾਡਾ ਪੈਕੇਜ ਸਮਝਿਆ ਕਿ ਟੂਰਿਜ਼ਮ ਦਾ ਕੋਈ ਪੈਕੇਜ। ਮੈਂ ਕਿਹਾ ਐਸਾ ਕਿਹੜਾ ਪੈਕੇਜ ਹੋਏਗਾ ਟੂਰਿਸਟ ਦਾ, ਨਾਲੇ ਉਹ ਘੁਮਾਉਣ ਫਿਰਾਉਣਗੇ ਨਾ। ਬੜੀ ਦੇਰ ਹੋ ਗਈ ਮੈਂ ਗੱਲ ਸੁਣੀ ਸੀਗੀ, ਉੱਥੇ ਕਹਿੰਦੇ ਸੀਗੇ ਕਿ ਜੇ ਤੁਹਾਡੇ ਕੋਲ ਤੁਸੀਂ ਜਾਣਾ ਤੇ ਇੱਥੋਂ ਲੋਕਾਂ ਨੇ ਇੱਕ ਵਾਰੀ ਇੰਪੋਰਟੈਂਟ ਲੈਟਰ ਭੇਜਣੇ ਹੁੰਦੇ ਹੈ ਨਾ, ਪੈਕੇਜ ਭੇਜਣੇ ਹੁੰਦੇ, ਤੁਸੀਂ ਨਾਲ ਲੈ ਜਾਓ ਆਪਣੇ, ਤੇ ਉੱਥੇ ਅਗਰ ਡਿਲੀਵਰ ਕਰ ਦਿਓ ਤੇ ਤੁਹਾਡੀ ਜਿਹੜੀ ਟਿਕਟ ਹੈ ਉਹ ਫ੍ਰੀ ਹੋ ਜਾਂਦੀ ਹੈ। ਤਾਂ ਮੈਂ ਕਿਹਾ ਨਹੀਂ ਯਾਰ, ਉਹ ਫਿਸ਼ੀ ਹੈ, ਕਿਉਂਕਿ ਕਈ ਥਾਂ ਤੋਂ ਕਸਟਮ 'ਚ ਲੰਘ ਕੇ ਜਾਣਾ ਪੈਂਦਾ। ਪਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਤੇ ਸਿੰਪਲ ਜੀ ਕਹਾਣੀ ਹੈ, ਤੁਸੀਂ ਜਾਓ ਉੱਥੇ ਤੇ ਉਹਨਾਂ ਦਾ ਕੋਈ ਰੀਜਨਰੇਟਿਵ ਟੂਰਿਜ਼ਮ ਕੈਂਪੇਨ ਹੈਗਾ। ਤੁਸੀਂ ਉਹਨਾਂ ਨੂੰ ਕਿਸੇ ਪ੍ਰੋਜੈਕਟ ਦੇ ਵਿੱਚ ਮਦਦ ਕਰਨੀ ਹੈ ਤੇ ਮਦਦ ਕਰਕੇ ਤੁਸੀਂ ਕਹਿੰਦੇ ਐਟ ਲੀਸਟ 2 ਨਾਈਟਸ ਤੁਹਾਡੀ ਜਿਹੜੀ ਸਟੇ ਹੈਗੀ ਆ ਉਹ ਪੇ ਅਪ ਕੀਤੀ ਜਾ ਸਕਦੀ ਹੈ, ਮੈਕਸਿਮਮ ਅਪ ਟੂ $500। ਅੱਛਾ ਜੀ, ਹੈ ਕਿ ਨਹੀਂ? ਸੋ ਪਹਿਲੇ ਪ੍ਰੋਜੈਕਟ ਸੀਗੇ ਉਹ ਕਹਿੰਦੇ ਸੀਗੇ ਉਹਨਾਂ ਦੇ ਸੀਗੇ ਮਾਊਂਟੇਨ ਬਾਈਕ ਟ੍ਰੇਲ ਬਿਲਡਿੰਗ ਵਿਦ ਦੀ ਰੈਵਲਸਟੋਕ ਸਾਈਕਲਿੰਗ ਐਸੋਸੀਏਸ਼ਨ। ਇਹ ਪੁਰਾਣਾ ਪ੍ਰੋਜੈਕਟ ਸੀਗਾ। ਵਰਕਿੰਗ ਇਨ ਕਮਿਊਨਿਟੀ ਗਾਰਡਨਸ ਵਿਦ ਰੈਵਲਸਟੋਕ ਲੋਕਲ ਫੂਡ ਇਨੀਸ਼ੀਏਟਿਵ ਐਂਡ ਵੋਲੰਟੀਅਰਿੰਗ ਵਿਦ ਆਰਟਸ ਰੈਵਲਸਟੋਕ ਐਟ ਦੀ ਲੂਨਾ ਫੈਸਟੀਵਲ। ਸੋ ਦੇਖੋ ਜੀ ਪੌਲ ਜੀ, ਜੇ ਉਹ ਉੱਥੋਂ ਪਬਲਿਕ ਹਾਇਰ ਕਰਨ ਜਾਂ ਕਿਸੇ ਨੂੰ ਉੱਥੇ ਇੱਕ ਪੋਜੀਸ਼ਨ ਕੱਢਣ, they will be paying a lot of money. So ਜਿਹੜੀ ਉਹਨਾਂ ਦੀ lodging cost ਹੋਏਗੀ, that will not be that much, ਕਿਉਂਕਿ city will get some incentives. ਹੋ ਸਕਦਾ
ਜੀ food is not it's only the space ਜਦੋਂ ਤੇ ਉਹ ਜੀ। ਮੋਨੈਰਕ ਮਾਈਗ੍ਰੇਸ਼ਨ, ਮੋਨੈਰਚ ਹੈ ਕਿ ਮੋਨੈਰਕ ਹੈ, ਜਿਹੜੀਆਂ ਬਟਰਫਲਾਈਜ਼ ਹੁੰਦੀਆਂ ਨੇ, ਮਾਈਗ੍ਰੇਸ਼ਨ ਸੀਜ਼ਨ, ਅੱਛਾ। ਨਿਆਗਰਾ ਪਾਰਕਸ ਪੋਪੂਲਰ ਬਟਰਫਲਾਈ ਕੰਜ਼ਰਵੇਟਰੀ ਰਨਸ देयर free ਜੀ। majestic monarchs event which allows visitors to participate in the important process of tagging these colorful creatures before they flutter south to California and Mexico. ਮਤਲਬ ਤੁਸੀਂ ਤਿਤਲੀਆਂ ਦੇ ਪਿੱਛੇ ਭੱਜੇ ਫਿਰਨਾ ਜਾ ਕੇ, ਮੈਂ ਦੇਖ ਲਓ ਦੌੜ ਗਈਆਂ ਤਿਤਲੀਆਂ ਦੇ ਪਿੱਛੇ। ਤੁਸੀਂ ਭੱਜ ਗਏ ਹੋ, ਇਹ ਤੁਸੀਂ ਠੀਕ ਨਹੀਂ ਕੀਤਾ ਮੇਰੇ ਨਾਲ, ਵੈਸੇ ਦਿਸ ਇਜ਼ ਨਾਟ ਰਾਈਟ। You cannot turn camera off during broadcast. Penalty ਲੱਗ ਜਾਣੀ ਤੁਹਾਨੂੰ ਬੜੀ ਵੱਡੀ। ਨਹੀਂ, ਥੋੜੀ ਜੀ ਐਮਰਜੈਂਸੀ ਹੋ ਗਈ ਸੀ। ਤੁਸੀਂ ਮੈਨੂੰ ਹਿੰਟ ਦੇ ਦਿਓ ਪਲੀਜ਼, ਨਹੀਂ ਉਹ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਕਰ ਕੀ ਰਹੇ ਆ। ਹੁਣ ਅਸੀਂ ਤਾਂ ਬੈਠੇ ਸਟੂਡੀਓ 'ਚ, ਹੁਣ ਉਹਨੂੰ ਪਤਾ ਲੱਗ ਗਿਆ ਕਿ ਗੜਬੜ ਹੈ, ਕੋਈ ਕੁਛ ਤਾਂ ਗੜਬੜ ਹੈ। ਲੋਕਾਂ ਨੂੰ ਸਭ ਪਤਾ ਹੈ ਪੌਲ ਜੀ। ਨਹੀਂ ਪਤਾ। ਪੀਪਲ ਆਰ ਵੈਰੀ ਸਮਾਰਟ। ਨਹੀਂ, ਤੁਹਾਨੂੰ ਲੱਗਦਾ ਹੀ ਹੈ। ਦੇਖੋ ਜੀ, ਅਸੀਂ ਤੇ ਇਦਾਂ ਹੀ ਕਰਨਾ ਕੰਮ। ਨਹੀਂ ਜੀ, ਬਹੁਤ ਜ਼ਿਆਦਾ ਸਮਾਰਟ ਨੇ ਲੋਕੀ ਪੌਲ ਜੀ। person calls me for insurance, visitor insurance। ਅੱਛਾ, ਪਹਿਲਾਂ ਗੱਲ ਮੁਕਾ ਲੈਂਦੇ ਇੱਕ ਮਿੰਟ ਇਹ ਵਾਲੀ। ਹਾਂਜੀ, ਫਿਰ ਆਪਾਂ ਸਮਾਰਟਨੈਸ ਦੀ ਗੱਲ ਕਰਾਂਗੇ। ਤੁਸੀਂ ਮਤਲਬ ਨਿਆਗਰਾ ਫਾਲ ਘੁੰਮਣ ਜਾਓ, ਨਾਲ ਤਿਤਲੀਆਂ ਦੇ ਪਿੱਛੇ। ਹੁਣ ਤੁਸੀਂ ਘਰ ਕਹੋ ਜੀ ਮੈਂ ਤਿਤਲੀਆਂ ਪਿੱਛੇ ਜਾਣਾ, ਤੇ ਤੁਹਾਡੀ ਜਨਾਨੀ ਗਲਤ ਵੀ ਸੋਚ ਸਕਦੀ, ਪਤਾ ਨਹੀਂ ਕਿਹੜੇ ਤਿਤਲੀਆਂ ਦੀ ਗੱਲ ਕਰ ਰਿਹਾ। ਠੀਕ ਹੈ ਜੀ, ਤਿਤਲੀਆਂ ਵੀ ਕਈ ਤਰ੍ਹਾਂ ਦੀਆਂ ਹੁੰਦੀਆਂ। ਬਿਲਕੁਲ ਜੀ। ਇਸ ਕਰਕੇ ਤੁਸੀਂ ਕਲੈਰੀਫਾਈ ਕਰਕੇ ਜਾਓ ਘਰ ਜਾ ਕੇ ਕਿ ਮੈਂ ਤਿਤਲੀਆਂ ਫੜਨ ਚੱਲਿਆ, ਹੋਰ ਤਿਤਲੀਆਂ ਨਹੀਂ ਦੇਖਣ ਚੱਲੇ ਆ। ਤੇ ਉੱਥੇ ਜਾ ਕੇ ਤੁਸੀਂ ਉਹਨਾਂ ਨੂੰ ਟੈਗ ਕਰੋ। ਤੇ ਹੁਣ ਮੈਨੂੰ ਇਹ ਸਮਝ ਆਉਂਦਾ ਕਿ ਤੁਸੀਂ ਪਰਿਵਾਰ ਨਾਲ ਜੇ ਗਏ ਹੋ ਤੇ ਚਲੋ ਵੋਲੰਟੀਅਰ ਦਾ ਕਰ ਦਿੱਤਾ ਕਿ ਸਾਡੇ 4 ਪੈਸੇ ਬਚ ਜਾਣਗੇ, ਤੇ ਤੁਹਾਡੇ ਘਰ ਵਾਲਿਆਂ ਦਾ ਕੀ ਹਾਲ ਹੋਊਗਾ ਜਿਹੜੇ ਕਹਿਣਗੇ ਤੂੰ ਇੱਥੇ ਸਾਨੂੰ ਘੁਮਾਉਣ ਲਿਆ ਕਿ ਤਿਤਲੀਆਂ ਦੇਖਣਾ ਹੈ। ਸਹੀ ਗੱਲ ਹੈ ਜੀ, ਸਹੀ ਗੱਲ। ਉਹ ਕਹਿੰਦੇ ਜਿਹੜਾ ਬਟਰਫਲਾਈ ਮਾਈਗ੍ਰੇਸ਼ਨ ਜਿਹੜੀ ਸਟੱਡੀ ਕਰਦੇ ਆ, ਇਹਦੇ ਨਾਲ ਉਹਨਾਂ ਨੂੰ ਮਦਦ ਮਿਲਦੀ ਹੈ ਕਿ ਇੱਕ ਤਾਂ ਉਹਨਾਂ ਕੋਲ ਹੈਂਡਸ ਜ਼ਿਆਦਾ ਹੋ ਜਾਂਦੇ, ਤੇ ਥੋੜਾ ਬਹੁਤਾ ਤੁਹਾਨੂੰ ਰੈਮੂਨਰੇਟ ਕਰਕੇ ਅਗਲੇ ਕਹਿੰਦੇ ਚੱਲ ਮੌਜਾਂ ਕਰ, ਐਸ਼ ਕਰ, ਸਭ ਠੀਕ ਠਾਕ ਹੈ। ਸੋ ਬਟ ਵਨ ਡੇ ਇਜ਼ ਗੁੱਡ, ਲਾਈਕ ਬੱਚਿਆਂ ਦਾ ਫਨ ਹੋ ਜਾਂਦਾ ਹੈ। ਤਿਤਲੀਆਂ ਦੇ ਪਿੱਛੇ ਭੱਜਣਾ ਕਿੰਨਾ ਅੱਛਾ ਲੱਗਦਾ ਹੈ। ਬਿਲਕੁਲ ਰਾਈਟ। ਅਸੀਂ ਮਤਲਬ ਅਸੀਂ ਜਦੋਂ ਨਿਆਣੇ ਹੁੰਦੇ ਸੀ ਉਦੋਂ ਭੱਜਦੇ, ਤੁਸੀਂ ਵਾਹਵਾ ਦੇਰ ਭੱਜਦੇ ਰਹੇ ਹੋਣੇ ਆ। ਹਾਂਜੀ। ਸੋ ਬੇਸਿਕਲੀ ਇਹਨੂੰ ਉਹਨਾਂ ਨੇ ਨਾਮ ਪੌਲ ਜੀ ਮੰਨ ਗਏ ਤੁਸੀਂ, ਔਨ ਸਕਰੀਨ ਮੰਨ ਗਏ ਜੋ, ਔਨ ਸਕਰੀਨ ਮੰਨ ਗਏ ਜੋ ਤੁਸੀਂ। ਕੀ ਕਹਿੰਦੇ? ਤੁਸੀਂ ਔਨ ਸਕਰੀਨ ਮੰਨ ਗਏ ਜੋ, ਹੁਣ ਤੁਸੀਂ ਫਸ ਗਏ ਹੋ। ਅੱਛਾ, ਮੇਰਾ ਧਿਆਨ ਐਕਚੁਅਲੀ ਆਰਟੀਕਲ ਸੀ, ਮੈਂ ਵੈਸੇ ਹਾਂ ਕਰ ਦਿੱਤਾ ਨਾ। ਜਸਟ ਹੈਵਿੰਗ ਫਨ। ਸਸਟੇਨੇਬਲ ਟਰੈਵਲ ਕਿਹਾ ਜੀ ਇਹਨਾਂ ਨੇ ਇਹਨੂੰ, ਸਸਟੇਨੇਬਲ ਟਰੈਵਲ, ਕਿ ਇਟ ਗੋਜ਼ ਫਾਰ ਬਿਯੋਂਡ ਕਿ ਤੁਸੀਂ ਬੋਤਲਾਂ ਜਿਹੜੀਆਂ ਉਹ ਆਪਣੇ ਘਰੋਂ ਲੈ ਕੇ, ਤਾਂ ਕਿ ਤੁਹਾਨੂੰ ਪਲਾਸਟਿਕ ਨਾ ਖਰੀਦਣਾ ਪਵੇ। ਟਾਵਲ ਜਿਹੜੇ ਆ ਤੁਸੀਂ ਰੀਯੂਜ਼ ਕਰ ਲਏ, ਜਿਵੇਂ ਹੋਟਲਾਂ 'ਚ ਆਮ ਹੀ ਲਿਖ ਦਿੰਦੇ ਅੱਜ ਕੱਲ੍ਹ, ਰੀਯੂਜ਼ ਯੂਰ ਟਾਵਲ ਐਂਡ ਹੈਲਪ ਰਿਡਿਊਸ ਵਾਟਰ ਵੇਸਟੇਜ, ਆਮ ਹੀ ਜਾਂਦਾ। ਅਸੀਂ ਤਾਂ ਘਰ ਵੀ ਇੱਕ ਤੌਲੀਆ ਜਿਹੜਾ ਮਹੀਨਾ ਵਰਤੀ ਜਾਂਦੇ ਹਾਂ, ਅਤੇ ਉੱਥੇ ਤਾਂ ਅਸੀਂ ਵੈਸੇ 2-3 ਦਿਨ ਵਰਤ ਹੀ ਸਕਦੇ ਹਾਂ, ਕੋਈ ਫਰਕ ਨਹੀਂ ਪੈਂਦਾ। ਜਦ ਤੱਕ ਚਿੱਟਾ ਤੌਲੀਆ ਕਾਲਾ ਨਹੀਂ ਨਾ ਹੋ ਜਾਂਦਾ, ਮੈਂ ਨਹੀਂ ਛੱਡਦਾ ਉਹਨੂੰ। ਸੋ ਤੁਸੀਂ ਸੁਣਨ ਵਾਲੇ ਜਿਹੜੇ ਆ, ਪੌਲ ਜੀ ਦੀ ਵੀ ਕਿਸੇ ਵੀ ਇਹਨਾਂ ਗੱਲਾਂ ਦੇ ਉੱਤੇ ਯਕੀਨ ਨਾ ਕਰਿਓ। ਸਿਰਫ ਜਿਹੜਾ ਡੇਟਾ ਸ਼ੇਅਰ ਕਰਦੇ ਆ ਉਹਨੂੰ ਵੀ ਤੁਸੀਂ ਚੈੱਕ ਕਰ ਲਿਆ ਕਰੋ, ਉਹ ਕਾਫੀ ਹੱਦ ਤੱਕ ਸਹੀ ਹੁੰਦਾ ਹੈ। ਪਰ ਆਹ ਜਿਹੜੀਆਂ ਵਿੱਚ ਜੇ ਗੱਲਾਂ ਹੁੰਦੀਆਂ ਨੇ, ਇਹਨਾਂ ਤੇ ਵਿਸ਼ਵਾਸ ਕਰਕੇ ਤੇ ਕਿਤੇ ਫੋਲੋ ਨਾ ਕਰਨ ਲੱਗ ਪਿਓ ਕਿ ਅਸੀਂ ਪੌਲ ਜੀ ਵਾਂਗੂ ਇੱਕੋ ਟਾਵਲ 30 ਦਿਨ ਯੂਜ਼ ਕਰਾਂਗੇ ਤੇ ਪੌਲ ਜੀ ਵਾਂਗੂ ਸਕਸੈਸਫੁਲ ਹੋ ਜਾਾਂਗੇ। ਸਹੀ ਗੱਲ ਹੈ, ਮਜ਼ਾਕ ਨਹੀਂ ਕਰ ਰਿਹਾ। ਸੋ ਇਦਾਂ ਹੀ ਕਈ ਪ੍ਰੋਗਰਾਮ ਹੈਗੇ। ਦੇਖੋ, ਨਿਆਗਰਾ ਦਾ ਪ੍ਰੋਗਰਾਮ ਹੈ, ਰੈਵਲ ਸਟੋਕ ਦਾ ਪ੍ਰੋਗਰਾਮ ਹੈ, ਨੋਵਾ ਸਕੋਸ਼ੀਆ ਦਾ ਵਾਈਲਡ ਲਾਈਫ ਮੋਨੀਟਰ ਕਰਨ ਦਾ ਪ੍ਰੋਗਰਾਮ ਹੈ। ਤੁਸੀਂ ਜਾਓ ਤੇ ਮੌਜਾਂ ਕਰੋ, ਫ੍ਰੀ ਰਹੋ ਉੱਥੇ। ਰਿਡਿਊਸ ਵੇਸਟ ਇਨ ਅਲਬਰਟਾ ਕਹਿੰਦਾ ਜੀ, ਬੈਂਫ ਜਿਹੜਾ ਤਕਰੀਬਨ 50,000 ਵਿਜ਼ਟਰ ਇੱਥੇ ਜਾਂਦੇ ਆ ਔਨ ਬਿਜ਼ੀਐਸਟ ਡੇ। ਮੈਂ ਤਾਂ ਖੈਰ ਹਾਲੇ ਤੱਕ ਬੈਂਫ ਗਿਆ ਹੀ ਨਹੀਂ ਕਦੇ, ਕੋਲੇ ਮੁੜਿਆ ਜਾ ਕੇ। ਇਹਦੀ ਪਾਪੂਲੇਸ਼ਨ ਹੈਗੀ ਹੈ ਕੋਈ 10,000, ਵਿਜ਼ਟਰ ਹੁੰਦੇ ਆ 50,000। ਹਾਂਜੀ। ਸੇ ਬੜੇ ਲੋਕੀ ਇੱਥੇ ਕਹਿੰਦੇ ਮੂਵ ਕਰਦੇ ਆ, ਕਾਫੀ ਵਗੈਰਾ ਲੈਂਦੇ ਆ, ਨੈਸ਼ਨਲ ਪਾਰਕ ਜਾਂਦੇ ਆ। ਤਾਂ ਕਹਿੰਦੇ ਜੀ 18% ਆਫ ਗਾਰਬੇਜ ਇਨ ਬੈਂਫਸ ਪਬਲਿਕ ਬਿਨ ਕੰਸਿਸਟ ਆਫ ਸਿੰਗਲ ਯੂਜ਼ ਕੱਪਸ। 1,000 ਡੇਲੀ ਕੱਪ ਸਿੱਟੇ ਜਾਂਦੇ ਆ।
ਸੋ Oh, ਇਸ that's ਸਾਲ right. ਟਾਊਨ ਜਿਹੜਾ ਉਹ ਲਾਂਚ ਕਰ ਰਿਹਾ ਇੱਕ ਪ੍ਰੋਗਰਾਮ ਜਿਹਨੂੰ ਕਹਿੰਦੇ ਬੈਂਫ ਬੋਰੋਸ ਟੂ ਹੈਲਪ ਡਰੈਸਟਿਕਲੀ ਡ੍ਰੌਪ ਦਾ ਨੰਬਰਸ। ਜਦੋਂ ਕਹਿੰਦਾ ਤੁਸੀਂ ਕਿਸੇ ਪਾਰਟਿਸਿਪੇਟਿੰਗ ਬੇਕਰੀ ਤੋਂ ਜਾਂ ਕੈਫੇ ਤੋਂ ਜਾਂ ਰੈਸਟੋਰੈਂਟਸ ਤੋਂ ਤੁਸੀਂ ਆਰਡਰ ਕਰਦੇ ਹੋ, ਯੂ ਕੈਨ ਹੈਵ ਡਰਿੰਕ ਸਰਵਡ ਇਨ ਏ ਫ੍ਰੀ ਟੂ ਬੋਰੋ ਰੀਯੂਜ਼ੇਬਲ ਕੱਪ ਵਿਚ ਯੂ ਕੈਨ ਕੀਪ ਡਿਊਰਿੰਗ ਯੂਰ ਸਟੇ ਅਪ ਟੂ 30 days। ਤੁਹਾਨੂੰ ਕੱਪ ਜਿਹੜਾ ਬੋਰੋ ਕਰ ਲਓ, ਉਹ ਵਰਤੀ ਜਾਓ ਅਤੇ ਬਾਅਦ ਵਿੱਚ ਵਾਪਸ ਕਰਦੇ ਜਾ ਕੇ। ਵੈਸੇ ਤਾਂ ਦੇਖੋ ਲੋਕੀ ਕਿੰਨਾ ਕਿੰਨਾ ਸੋਚਦੇ ਆ, ਹੁਣ ਕੱਪ ਲੈ ਕੇ ਲੋਕੀ ਘਰ ਨਾ ਆ ਜਾਣ ਕਿ ਚਲੋ ਸਾਨੂੰ ਦਿੱਤਾ ਸੀ ਸਿਟੀ ਵਾਲੇ ਨੇ ਲੈ ਚੱਲਦੇ ਨਾਲ, ਕੁਝ ਵੀ ਹੋ It's better for the city, right? ਇਟ ਇਜ਼ ਵੇ ਬੈਟਰ ਫॉर ਜਿਹੜਾ ਉਹਨੂੰ ਕਲੀਨ, ਹਾਂਜੀ, ਜਿਹੜਾ ਉਹਨੂੰ ਕਲੀਨ ਕਰਨਾ ਹੈ, ਕਲੀਨ ਕਰਨ ਦੇ ਜਾਂ ਉਹਦੇ ਗਾਰਬੇਜ ਦੇ ਐਕਸਪੈਂਸ ਨਾਲੋਂ ਜੇ ਕੋਈ ਇੱਕ ਦੋ ਚਾਰ ਜਣੇ, ਵੈਸੇ ਤੇ ਕੈਨੇਡੀਅਨਸ ਆਪਣੇ ਕਾਫੀ ਇਮਾਨਦਾਰ ਨੇ ਜੀ, ਤੇ ਉਹ ਵਾਪਸ ਵੀ ਕਰਕੇ ਆਉਣਗੇ, ਪਰ ਜੇ 2-4 ਵਿੱਚੋਂ % ਲੈ ਵੀ ਜਾਣਗੇ ਤਾਂ ਦੈਟਸ ਨਾਟ ਅ ਬਿਗ ਡੀਲ ਫॉर देम। कोई एडा बड़ा फर्क नहीं पैंता, ये तो मतलब सब चलता है, बड़े बड़े शहरों में छोटी छोटी बातें तो होती रहती हैं, इसका दी गल है। ਤੁਸੀਂ ਸੁਣਾਓ, ਤੁਸੀਂ ਬੜੇ ਦਿਨ ਗੈਪ ਰਹੇ ਸਾਡੇ ਪ੍ਰੋਗਰਾਮ ਤੋਂ ਤੇ ਸਾਨੂੰ ਲੋਕੀ ਪੁੱਛਣ ਲੱਗ ਗਏ ਸੀ ਕਿ ਸਰਬਜੀਤ ਕੌਰ ਕਿਧਰੇ ਬਾਹਰ ਤਾਂ ਨਹੀਂ ਚਲੇ ਗਏ। ਮੈਂ ਜੀ ਬਾਹਰ ਕਿੱਥੇ? ਕਹਿੰਦੇ ਇੰਡੀਆ ਤਾਂ ਨਹੀਂ ਮੂਵ ਹੋ ਗਏ। ਮੈਂ ਜੀ ਇੰਡੀਆ ਦੀ ਸਿਟੀਜ਼ਨਸ਼ਿਪ ਇੰਨੀ ਸੌਖੀ ਨਹੀਂ, ਅੱਜ ਕੱਲ੍ਹ ਉੱਥੇ CAA ਲੱਗਾ ਹੋਇਆ। ਇੰਡੀਆ ਦੀ ਸਿਟੀਜ਼ਨਸ਼ਿਪ ਬਹੁਤ ਔਖੀ ਆ, ਉੱਥੋਂ ਤੇ PCC ਵੀ ਕਰਾਉਣਾ ਹੋਵੇ ਤੇ ਉਹਦਾ ਵੀ ਬੜੀ ਲੰਬੀਆਂ ਲਾਈਨਾਂ ਤੇ ਬੜੀਆਂ ਅਪਾਇੰਟਮੈਂਟਸ ਐਂਡ ਲਾਟ ਆਫ ਚੱਕਰ। ਜਿੱਥੇ ਤੱਕ ਆਪਾਂ ਟੇਬਲ ਤੇ ਬਹਿ ਕੇ ਕਿੱਦਾਂ ਲੱਗ ਰਿਹਾ? I am enjoying that. I am still trying ਕਿ ਮੈਂ ਆਪਣੇ ਦੋਨੇ ਹੱਥ ਉੱਪਰ ਕਰ ਲਾਂ, ਹੈ ਨਾ, ਪਰ ਮੈਂ ਆਦਤ ਪਈ ਹੋਈ ਆ, ਮੈਂ ਫਿਰ ਥੱਲੇ ਐਸੇ ਕਰ ਲੈਂਦੀ ਹਾਂ ਹੈਗੇ। I want to sit like this, right? ਅਸੀਂ ਕਿਹਾ ਕਿ ਤੁਹਾਨੂੰ ਆਪਣੇ ਨਾਲ ਟੇਬਲ ਤੇ ਬਿਠਾ ਲਈਏ, ਕਿਉਂਕਿ ਤੁਹਾਨੂੰ ਸੈਪਰੇਟ ਰੱਖਦੇ ਸੀਗੇ ਨਾ ਡੱਬੇ, ਜਿਹਦੇ ਵਿੱਚ ਅਸੀਂ ਕਹਿੰਦੇ ਡੱਬਾ ਰਿਮੂਵ ਕਰ ਦਈਏ ਰੀਅਲਿਸਟਿਕ ਐਪੀਸੋਡ ਤੇ, ਰੀਅਲਿਸਟਿਕ ਐਪੀਸੋਡ। ਦਿਸ ਇਜ਼ ਅਮੇਜ਼ਿੰਗ। ਤੁਹਾਨੂੰ ਟੈਲੀਪੋਰਟ ਕਰ ਲਿਆ ਆਪਣੇ ਸਟੂਡੀਓ 'ਚ ਟੈਕਨੋਲੋਜੀ ਯੂਜ਼ ਕਰਕੇ। ਟੈਕਨੋਲੋਜੀ, ਸੋ ਜੇ ਆਪਾਂ ਗੱਲ ਕਰ ਰਹੇ ਸੀ ਪੀਪਲ ਆਰ ਵੈਰੀ ਸਮਾਰਟ, ਸੋ ਦਿਸ ਪਰਸਨ ਕਾਲਸ ਮੀ ਜੀ, ਸਰਬਜੀਤ ਇੰਸ਼ੋਰੈਂਸ ਚਾਹੀਦੀ ਹੈ, ਅੱਛਾ, ਤੇ ਵਿਜ਼ਟਰ ਇੰਸ਼ੋਰੈਂਸ ਚਾਹੀਦੀ ਹੈ, ਦਿਸ ਐਂਡ ਦੈਟ। ਮੈਂ ਕਿਹਾ ਠੀਕ ਹੈ ਜੀ, ਕਰ ਦਿੰਦੇ ਆ, ਹੈ ਨਾ ਜੀ। ਐਂਡ ਮੈਂ ਪਾਲਿਸੀ ਰਿਵਿਊ ਵੀ ਕਰ ਲਈ, ਸਭ ਕੁਝ ਕਰ ਲਿਆ, ਐਂਡ ਵਾਂਸ ਦੇ ਆਰ ਹੈਪੀ ਦੈਨ ਆਈ ਪ੍ਰੋਸੈਸਡ ਐਂਡ ਆਈ ਡਿਡ ਟੈਲ them ਕਿ ਵਾਈਫ ਇਜ਼ ਵੈਰੀ ਯੰਗ, ਜਿਨ੍ਹਾਂ ਦੀ ਕਰਾ ਰਹੇ ਸੀ, ਕਿ ਇਫ ਸ਼ੀ ਇਜ਼ ਅ ਵਿਜ਼ਿਟਰ ਐਂਡ ਇਫ ਸ਼ੀ ਇਜ਼ ਆਲਰੇਡੀ ਪ੍ਰੈਗਨੈਂਟ ਦੇयर ਵਿਲ ਬੀ no coverage for the complications arising due to pregnancy। ਜੀ, ਕਰਾ ਕੇ ਬਾਅਦ ਚੋਂ ਕਹਿੰਦੇ ਨੇ ਕਿ ਤੁਸੀਂ ਤੇ ਸਾਨੂੰ ਦੱਸਿਆ ਨਹੀਂ। ਮੈਂ ਕਿਹਾ ਜੀ ਆਈ ਟੋਲਡ ਯੂ ਕਿ ਇਹ 'ਚ ਪ੍ਰੈਗਨੈਂਸੀ ਕਵਰ ਨਹੀਂ ਹੋਏਗੀ, ਹੈ ਨਾ। ਸੋ ਆਈ ਵਾਸ ਲਾਈਕ ਆਈ ਸੈਂਟ ਯੂ ਅ ਵੌਇਸ ਮੈਸੇਜ ਐਂਡ ਆਈ ਟੋਲਡ ਯੂ, ਸੋ ਲਿਸਨ ਟੂ ਦੈਟ ਵੌਇਸ ਮੈਸੇਜ। ਸੋ ਦੈਟ ਵਾਸ ਦ ਬੈਸਟ ਥਿੰਗ ਦੈਟ ਆਈ ਡਿਡ। ਸਾਡੇ ਸਾਰਿਆਂ ਵਾਸਤੇ ਰੈਗੂਲੇਟਰ ਸਾਨੂੰ ਟੰਗ ਦਿੰਦੇ ਇਹਨਾਂ ਨਿੱਕੇ ਨਿੱਕੇ ਗੱਲਾਂ ਕਰਕੇ ਕਿ ਇਹਨੂੰ ਪ੍ਰੂਵ ਕੀਤਾ ਜਾਏ ਕਿ ਤੁਸੀਂ ਇਹ ਇਨਫੋਰਮੇਸ਼ਨ ਡਿਸਕਲੋਜ਼ ਕੀਤੀ ਸੀ ਕਿ ਨਹੀਂ ਸੀ ਕੀਤੀ। ਹੁਣ ਮੌਰਗੇਜ ਪਾਲਿਸੀ 'ਚ ਲਿਖਿਆ ਹੋਇਆ ਜੀ, ਤੁਸੀਂ ਸਾਈਨ ਕਰਾ ਲਏ ਡਜ਼ਨਟ ਮੀਨ ਕਿ ਤੁਸੀਂ ਉਹਨੂੰ ਹਰ ਇੱਕ ਚੀਜ਼ ਸਮਝਾ ਦਿੱਤੀ ਹੈ। ਸੋ ਹੁਣ ਕਿੱਦਾਂ ਇਹਨੂੰ ਸਾਬਤ ਕੀਤਾ ਜਾਏ? ਮੈਂ ਤਾਂ ਸੋਚਦਾ ਕਿ ਵੀਡੀਓ ਰਿਕਾਰਡਿੰਗ ਅਲਾਓ ਕਰ ਦਿਓ, ਕਿ ਮੀਟਿੰਗ ਹੋਣੀ ਚਾਹੀਦੀ ਹੈ, ਰਿਕਾਰਡਡ ਹੋਣੀ ਚਾਹੀਦੀ ਹੈ, ਤਾਂ ਕਿ ਤੁਸੀਂ ਵੀ ਦੇਖ ਲਓ। ਫਿਰ ਉਹ ਰੈਗੂਲੇਟਰ ਨੇ ਵੈਸੇ ਨਹੀਂ ਦੇਖਣੀ, ਕੋਈ ਸਾਡੀਆਂ ਜਦੋਂ ਕਲਾਇੰਟ ਮੀਟਿੰਗ ਹੁੰਦੀਆਂ ਨੇ 80% ਦੇ ਗੱਪਾਂ ਮਾਰਦੇ ਆ, ਉਹ ਕਿੱਦਾਂ ਹਾਲ ਚਾਲ ਹੈ ਜੀ, ਬੱਚੇ ਠੀਕ ਨੇ ਜੀ, ਪਰਿਵਾਰ ਠੀਕ ਹੈ, ਉਹਨੇ ਕਹਿਣਾ ਦਫਾ ਕਰੋ ਯਾਰ। ਹੁਣ ਕਿਹੜਾ ਇਹਨੂੰ ਲੱਭੇ ਕਿ ਕਿਹੜੀ ਗੱਲ ਕਦੋਂ ਕਹੀ ਸੀਗੀ, ਟੈਗ ਕਰਨੀ ਮੁਸ਼ਕਿਲ ਹੋ ਜਾਣੀ। ਨਹੀਂ ਸੀਰੀਅਸਲੀ, ਸੋ ਉਹ ਵੀ ਮੈਂ ਹੀ ਉਹਨਾਂ ਨੂੰ ਪੁੱਛਿਆ ਸੀ, ਬਿਕਾਜ਼ ਆਈ saw that she is a young female, 24-25 years old and married, and she is coming on visitor visa. And I was like, in case she is pregnant or she gets pregnant, so just letting you know that no complications due to pregnancy will be covered. And I sent that as a voice note through WhatsApp. So फिर बाद कहते नहीं जी, हाँ जी सुन लिया जी। मैं कहा ठीक है, let me know if you still want the policy or not, है ना। कहते जी कर दो हम। मैं क्या okay. So that's how I process. So people are very smart. I get so many smart calls every day. ਉਹ ਭੈਣ ਜੀ, ਉਹ ਮੰਮੀ ਆਏ ਹੋਏ ਸੀ ਜੀ, ਉਹਨਾਂ ਦਾ ਨਾ ਅੱਜ ਰਸੋਈ 'ਚ ਉਹ ਕਰਦਿਆਂ ਦਾ ਥੋੜਾ ਜਿਹਾ ਕੱਟ ਜਿਹਾ ਲੱਗ ਗਿਆ, ਉਹ ਟਾਂਕੇ ਟੂੰਕੇ ਲਵਾਉਣੇ ਪੈਣੇ, ਉਹ ਜਰਾ ਪਾਲਿਸੀ ਕਰ ਦੋ। I was like, I cannot do that.
ਠੀਕ ਹੈ ਜੀ। ਇਹ ਮਤਲਬ ਜਦੋਂ ਇਹ ਸਮਾਰਟਨੈਸ ਕਾਹਦੀ ਹੈ, ਇਹ ਚੂੜ ਚਲਾਕੀ ਕਹਿੰਦੇ ਨੇ ਬੇਸਿਕਲੀ। ਨਹੀਂ, ਉਹ ਤੇ ਆਪਣੇ ਵੱਲੋਂ ਸਮਾਰਟ ਹੀ ਬਣ ਰਹੇ ਆ ਨਾ। ਹਾਂ ਬਿਲਕੁਲ ਸਹੀ। ਸੋ ਇਹਨੂੰ ਲਾਈਕ that is a foolish thing to ask a professional to do fraud on you, for what? So that you will save $400-500 ਨਹੀਂ ਜਾਂਦੇ, ਡਿਸਕਸ ਨਹੀਂ ਕਰ ਲੈਂਦੇ ਮਸਲਾ ਪੂਰਾ, you can't even give any advice to them. ਬਿਲਕੁਲ। so well, how can I do that? ਹਾਂ ਵੱਡੀ ਗੱਲ ਤਾਂ ਇਹ ਹੈ ਕਿ people are very smart Paul ji, and ਜਿਸ ਤਰ੍ਹਾਂ ਅਸੀਂ ਕਹਿੰਦੇ ਨਾ ਘਰ ਹੈ, ਪ੍ਰਾਪਰਟੀ ਬਾਏ ਕਰ ਰਹੇ ਹੋ, ਅਸੀਂ ਕਹਿੰਦੇ ਆ ਕਿ ਇਟ ਇਜ਼ ਚੀਪਰ ਟੁਡੇ ਦੈਨ ਟੁਮਾਰੋ ਜੀ। ਯੂਜ਼ਲੀ ਲੈਟਸ ਨਾਟ ਟਾਕ ਅਬਾਊਟ ਦਿਸ ਲਾਸਟ 3 years, ਹਾਂਜੀ, ਹੈ ਨਾ, ਬਟ ਯੂਜ਼ਲੀ ਅਸੀਂ ਦੇਖੀਏ ਤੇ ਪ੍ਰਾਪਰਟੀ ਹੈਜ਼ ਆਲਵੇਜ਼ ਗੋਨ ਅਪ, ਚਾਹੇ 2% ਨਾ ਉੱਤੇ ਗਈ ਹੋਵੇ, ਚਾਹੇ 10% ਨਾ ਗਈ ਹੋਵੇ ਜੀ, ਰਾਈਟ। these couple of years are a different example। ਜਾਂ ਅਸੀਂ ਜਿੱਥੇ ਦੇਖਿਆ ਕਿ ਮਾਰਕੀਟ ਉੱਤੇ ਗਈ ਤੇ ਇੱਕਦਮ ਹੀ ਇੰਨੀ ਥੱਲੇ ਡਿੱਗ ਗਈ, ਨਹੀਂ ਤੇ ਜੇ ਡਿੱਗਦੀ ਵੀ ਹੈ ਤੇ ਇੰਨੀ ਜ਼ੋਰ ਦੀ ਨਹੀਂ ਡਿੱਗਦੀ। ਮਾਰਕੀਟ ਦੇ ਉੱਪਰ ਜਾਂਦੀ ਹੈਗੀ, ਇਹਦੇ 'ਚ ਕੋਈ ਦੋ ਰਾਏ ਨਹੀਂ ਗੀ, ਇਟ ਨੈਵਰ ਚੇਂਜਸ ਕਿ ਹਾਂ। ਹੁਣ ਸਾਡੇ ਕੋਲ ਅਸੀਂ ਕੁਝ ਡੇਟਾ ਇਕੱਠਾ ਕਰਕੇ ਲੈ ਕੇ ਆਏ ਹੋਏ। ਹੁਣ ਜਿਹੜੀ ਅੱਜ ਕੱਲ੍ਹ ਕਹਿੰਦੇ ਆ ਕਿ ਜੀ ਡੇਟਾ ਆਪਣਾ ਬੜੀ ਮੁਸ਼ਕਿਲ ਹੈਗੀ ਆ ਕਿ ਮਕਾਨ ਨਹੀਂ ਲੋਕਾਂ ਨੂੰ ਮਿਲਦੇ। ਟੋਰੰਟੋ ਦੀ ਮੇਅਰ ਜਦੋਂ ਇਲੈਕਸ਼ਨ ਲੜ ਰਹੀ ਸੀਗੀ ਤੇ ਇਹਦਾ ਪੂਰਾ ਜ਼ੋਰ ਲੱਗਾ ਸੀਗਾ ਕਿ ਜੀ ਅਸੀਂ ਅਫੋਰਡੇਬਿਲਟੀ ਦੇ ਕੰਮ ਕਰਾਂਗੇ। ਹਾਲੇ ਤੱਕ ਇਹਨੇ ਕਿਹੜੇ ਅੰਬ ਤੋੜ ਲਏ ਆ ਅਫੋਰਡੇਬਿਲਟੀ ਦੇ। ਪ੍ਰੋਮਿਸ ਵੱਡੇ ਸੀਜ਼ਨ ਵੀ ਆਇਆ ਨਾ, ਹਲੇ ਗਰਮੀਆਂ ਆ ਰਹੀਆਂ ਨੇ। ਹਾਂ ਪ੍ਰੋਮਿਸ ਵੱਡੇ ਆ, ਆਊਟਪੁੱਟ ਜਿਹੜੀ ਹੈ ਜ਼ੀਰੋ ਹੈ। ਰੋਲਾ ਜਿੰਨਾ ਮਰਜ਼ੀ ਇਹਨਾਂ ਤੋਂ ਪਵਾ ਲਓ। ਮਜਬੂਰੀ ਇਹ ਹੈਗੀ ਹੈ ਕਿ ਮਜਬੂਰੀ ਨਹੀਂ, ਸੌਰੀ ਗਲਤ ਅੱਖਰ ਲੈ ਲਿਆ ਮੈਂ। ਉਹ ਕਹਿੰਦੇ ਆ ਉਹ ਕੀ ਕਹਿੰਦੇ ਯਾਰ ਉਹਨੂੰ, ਆਇਰਨੀ ਇਹ ਹੈਗੀ ਆ ਕਿ ਕੋਈ ਵੀ ਇਹਨਾਂ ਨੂੰ ਇਹ ਨਹੀਂ ਪੁੱਛਦਾ ਕਿ ਮਾਤਾ ਜੀ ਤੁਸੀਂ ਇਹ ਜਿਹੜੀ ਪ੍ਰੋਬਲਮ ਹੈਗੀ ਹੈ ਇਹਨੂੰ ਕਿੱਦਾਂ ਸੋਲਵ ਕਰੋਗੇ, ਇਹ ਦੱਸੋ ਸਾਨੂੰ। ਠੀਕ ਹੈ ਨਾ। ਤੂੰ ਕਹਿ ਤਾਂ ਦਿੱਤਾ ਕਿ ਅਸੀਂ ਇਕਨੋਮੀ ਸੈੱਟ ਕਰਾਂਗੇ, ਪਰ ਕਿੱਦਾਂ, ਕੀ ਕੋਰਸ ਕੀ ਹੈਗਾ, ਐਕਸ਼ਨ ਪ੍ਰੋਸੈਸ ਕੀ ਹੈਗਾ ਤੇਰਾ, ਉਹ ਮੈਨੂੰ ਦੱਸ ਕੀ ਹੈਗਾ। ਸੋ ਕੱਲ ਉਹ ਹੀ ਦਿਖਾਤਾ ਨਾ, ਸਬਜ਼ ਬਾਗ ਤੇ ਦਿਖਾਤੇ ਵੀ ਨਾ ਜ਼ਮੀਨ ਦਿਖਾਈ ਤੇ ਨਾ ਬੀ ਦਿਖਾਏ ਤੇ ਤੁਸੀਂ ਹੈ ਕਿਤੇ, ਵੇਅਰ ਇਜ਼ ਯੋਰ ਗਰਾਊਂਡ ਵਰਕ ਔਨ ਦਿਸ। ਐਬਸੋਲੂਟਲੀ ਜੀ। ਬਟ ਐਨੀਵੇਜ਼ ਜੀ ਕੱਲ ਬੈਂਕ ਆਫ ਕੈਨੇਡਾ ਨੇ ਅਨਾਉਂਸਮੈਂਟ ਕਰਨੀ ਹੈ, ਤੁਹਾਨੂੰ ਲੱਗਦਾ ਕਿ ਇਹ ਰੇਟ ਘਟਾਉਣਗੇ? I don't think so, Paul ji. I think they will still hold, and when they reconvene somewhere in June, usually they do. Ji. So, or early July, whenever they reconvene, I think that would be the point where they might bring it down. I think, according to my 2 cents knowledge, whatever I have, I think they will still hold it. ਬਹੁਤ ਵੱਡੀ ਨੌਲੇਜ ਹੈ, ਤੁਸੀਂ 2 ਸੈਂਟ ਤਾਂ ਛੋਟੀ ਜਿਹੀ ਗੱਲ ਕਰ ਦਿੱਤੀ ਹੈ। ਤੁਹਾਡੀ ਨੌਲੇਜ ਮੇਰੇ ਖਿਆਲ ਤੋਂ ਕੋਈ 15 ਸੈਂਟ ਤੱਕ ਤਾਂ ਹੈ ਹੀ ਹੈ ਮੇਰੇ ਹਿਸਾਬ ਨਾਲ। ਇੰਨੀ ਕੋਈ ਸਾਰੇ ਮਾਰਕੀਟ ਦੇ ਵਿੱਚ ਵੀ ਉਹ ਸਾਰੇ ਇੰਨੇ ਹੀ, ਸਾਰੇ ਤੀਰ ਤੁੱਕੇ ਮਾਰਨ ਡਏ ਆ ਕਿ ਜੀ ਇੰਨਾ ਚੇਂਜ ਹੋ ਜਾਊਗਾ, ਉਹਨਾਂ ਚੇਂਜ ਹੋ ਜਾਊਗਾ, ਤੇ ਪਤਾ ਕਿਸੇ ਨੂੰ ਨਹੀਂ। ਕੋਈ ਵੀ ਉੱਠ ਕੇ ਅੱਜ ਕੱਲ੍ਹ ਇਕੋਨੋਮਿਸਟ ਬਣ ਜਾਂਦਾ। ਇੰਡੀਆ ਦੇ ਵਿੱਚ ਜਿਵੇਂ ਹੁੰਦਾ ਨਾ ਕਿ ਸਵੇਰੇ ਤੁਸੀਂ ਉੱਠੇ ਤੇ ਤੁਸੀਂ ਕਿਹਾ ਯਾਰ ਅੱਜ ਨਾ ਮੈਂ 2-4 ਮਕਾਨ ਵੇਚਣੇ, ਮੈਂ ਰੀਅਲ ਸਟੇਟ ਏਜੰਟ ਬਣ ਗਿਆ। ਉੱਥੇ ਕਹਿੰਦੇ ਪ੍ਰੋਪਰਟੀ ਡੀਲਰ ਬਣ ਗਿਆ ਮੈਂ। ਉਹੀ ਹਾਲ ਹੈ, ਤੁਸੀਂ ਵੀ ਉੱਠੋ ਸਵੇਰੇ ਤੇ ਕਹੋ ਜੀ ਮੈਂ ਇਕੋਨੋਮਿਸਟ ਬਣ ਗਿਆ, ਉਹ ਕਹਿੰਦੇ ਠੀਕ ਹੈ ਬਣ ਜਾ ਇਕੋਨੋਮਿਸਟ, ਸਾਡੀ ਸਿਹਤ ਤੇ ਨਹੀਂ। I am no economist. I was just watching the news and the trend and all the discussions that were coming through, right? So ਉਹਦੇ ਤੋਂ ਆਪਣੀ ਇੱਕ calculated estimate, like calculated guess, I would say ki they will be holding the rate for tomorrow. Ji. And they might bring it down when they reconvene in their next, whenever they sit next session. Either end of July, June or early July. Mostly ਹੁਣ ਇਹ ਐਕਸਪੈਕਟ ਕੀਤਾ ਜਾ ਰਿਹਾ ਹੈ ਕਿ ਜਿਵੇਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਇਹ ਐਕਸਪੈਕਟ ਕਰ ਰਹੇ ਆ ਕਿ ਇਹ ਰੇਟ ਜਿਹੜੇ ਹੈਗੇ ਆ ਇਹਨਾਂ ਨੂੰ ਟੱਚ ਨਹੀਂ ਕਰਨਗੇ, ਇੱਥੇ ਰਹਿਣ ਦੇਣਗੇ ਐਤਕੀ। ਇਹ ਤਕਰੀਬਨ ਕਹਿ ਲਓ ਕਿ 6ਵੀਂ ਸਟ੍ਰੇਟ ਮੀਟਿੰਗ ਹੈ ਜਦੋਂ ਇਹਨਾਂ ਨੇ ਰੇਟਾਂ ਨੂੰ ਟੱਚ ਨਹੀਂ ਕੀਤਾ। ਇਹ 6ਵੀਂ ਮੀਟਿੰਗ ਹੈਗੀ ਆ ਇਹਨਾਂ ਦੀ। ਸੋ ਦਿਸ ਇਜ਼ ਪ੍ਰੈਟੀ ਇੰਟਰਸਟਿੰਗ ਕਿ ਜੁਲਾਈ ਤੋਂ ਮੇਰੇ ਖਿਆਲ ਇਹਨਾਂ ਨੇ ਰੇਟ ਜਿਹੜੇ ਆ ਉਹ ਫਿਕਸ ਰੱਖੇ ਆ, ਉਹਨੂੰ ਟੱਚ ਨਹੀਂ ਕੀਤਾ, ਉੱਦਾਂ ਹੀ ਤੁਰੇ ਜਾਂਦੇ ਆ। ਹੁਣ ਅੱਗੇ ਜਿਹੜੀ ਇਹਨਾਂ ਦੀ ਬੈਂਕ ਦੀ ਹੁਣ ਕੀ ਹੈ ਕਿ ਜਿਹੜੇ ਬੌਂਡ ਮਾਰਕੀਟਸ ਹੈਗੀਆਂ ਨੇ
ਬੌਂਡ ਮਾਰਕੀਟ ਜਿਹੜੇ ਨੇ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਫਰਕ ਪਿਆ। ਉਹ 88% ਕਹਿੰਦੇ ਚਾਂਸ ਹੈਗਾ ਕਿ ਉਹਦੇ 'ਚ 25 ਬੇਸਿਸ ਪੁਆਇੰਟ ਦਾ ਰੇਟ ਕੱਟ ਹੋਏਗਾ, ਜਿਹੜੀ ਉਹਨਾਂ ਦੀ ਜੂਨ 5 ਦੀ ਮੀਟਿੰਗ ਹੈਗੀ। ਬੌਂਡ ਮਾਰਕੀਟ ਡਿਫਰੈਂਟਲੀ ਪਲੇ ਕਰਦੀਆਂ ਦੂਜੀ ਨਾਲੋਂ। ਜਿਵੇਂ ਤੇ ਆਪਾਂ ਹੁਣ ਸਾਹਮਣੇ ਤੁਹਾਡੇ ਸਕਰੀਨ ਦੇ ਉੱਤੇ ਲਾਇਆ ਕਿ ਐਕਚੁਅਲੀ ਚੱਲ ਕੀ ਰਿਹਾ। ਇਹ ਸਾਰਾ ਡੇਟਾ ਜਿਹੜਾ ਕੈਨੇਡੀਅਨ ਮੌਰਗੇਜ ਟ੍ਰੈਂਡ ਦੇ ਹਵਾਲੇ ਨਾਲ ਅਸੀਂ ਉਹਨਾਂ ਦੀ ਰਿਪੋਰਟ ਜਿਹੜੀ ਉੱਥੋਂ ਪੇਸ਼ ਕਰਦੇ ਹਾਂ ਕਿ ਚੱਲ ਕੀ ਰਿਹਾ, ਸਟੇਟਮੈਂਟ ਕਿੱਧਰ ਨੂੰ ਜਾ ਰਹੀ ਹੈ। ਤੇ ਕੈਨੇਡੀਅਨ ਮੌਰਗੇਜ ਟ੍ਰੈਂਡ ਨੇ ਇੱਕ ਸਰਵੇ ਕਰਾਇਆ ਸੀ ਸਰਬਜੀਤ ਜੀ ਲਿੰਕਡਇਨ ਦੇ ਉੱਤੇ। ਉੱਥੇ 48% ਜਿਹੜੇ ਰਿਸਪੋਂਡੈਂਟ ਸੀਗੇ ਉਹਨਾਂ ਨੇ ਕਿਹਾ ਕਿ ਜੀ ਇਹ ਜੂਨ ਦੇ ਵਿੱਚ ਹੀ ਰੇਟ ਜਿਹੜਾ ਇਹ ਚੇਂਜ ਕਰਨਗੇ। ਹੁਣ ਦੇਖ ਲਓ ਕਿ ਲੋਕਾਂ ਦੀ ਜਿਹੜੀ ਸੋਚ ਹੈਗੀ ਆ ਆਲਰੇਡੀ ਇਨਕਲਾਈਨ ਹੋ ਗਈ ਆ। ਉਹਨਾਂ ਨੂੰ ਪ੍ਰੋਗਰਾਮ ਕਰ ਦਿੱਤਾ ਇਹਨਾਂ ਨੇ ਰੋਲਾ ਪਾ ਪਾ ਕੇ ਕਿ ਭਾਈ ਇਹ ਹੋਣ ਵਾਲਾ ਜੀ, ਠੀਕ ਹੈ ਨਾ। So exactly. So this is just we will say a guesswork, because we do not know what is going on in their minds, and they see the bigger picture. We see a very small micro picture. They have the macro. So they have the macro, but they control they control the micros to make the macro. But we have a very microscopic knowledge or very microscopic picture, right? ਤਕਰੀਬਨ 80% ਇਕੋਨੋਮਿਸਟ ਹੈਗੇ ਹੋ, ਕਿਉਂਕਿ ਮਾਈਕਰੋ ਮੈਕਰੋ ਇਕੋਨੋਮਿਕਸ ਉਹੀ ਬੋਲਦੇ ਜ਼ਿਆਦਾਤਰ। ਤੁਸੀਂ ਮੇਰਾ ਯਕੀਨ ਨਹੀਂ ਜੀ, ਮੈਂ ਕੋਈ ਇਕੋਨੋਮਿਸਟ ਉਹਨਾਂ ਦੇ ਅੱਖਰ ਹੀ ਹੈਗੇ ਮਾਈਕਰੋ ਇਕੋਨੋਮਿਕਸ ਮੈਕਰੋ ਇਕੋਨੋਮਿਕਸ। ਹੁਣ 30% ਉਹਨਾਂ ਦੇ ਬੰਦੇ ਇਹ ਹੈਗੇ ਆ ਜਿਹੜੇ ਕਹਿੰਦੇ ਆ ਕਿ ਜੀ ਨਹੀਂ, ਇਹ ਨਾ ਜਿਹੜਾ ਚੇਂਜ ਹੈਗਾ ਇਹ ਆਊਗਾ ਜਾ ਕੇ ਕੋਈ ਸਤੰਬਰ ਦੇ ਵਿੱਚ। ਇਹ ਵੀ ਹੈਗੇ ਆ ਬੰਦੇ ਜਿਹੜੇ ਸਤੰਬਰ ਦੇ ਉੱਤੇ ਤਿਆਰ ਹੋਏ ਆ ਕਿ ਭਾਈ ਇਹਨਾਂ ਨੇ ਜੂਨ 'ਚ ਨਹੀਂ ਕੀਤਾ ਤੇ ਸਤੰਬਰ 'ਚ ਕਰਨਗੇ ਫਿਰ। But more are inclined towards June, given the situation, Paul ji, that July, August is summer break, and it's a good time for sale and purchase. People want to move around. ਬੱਚਿਆਂ ਦੇ college change ਹੁੰਦੇ ਨੇ, schools change ਹੁੰਦੇ ਨੇ. So most parents are comfortable doing it during June, July, August time. Absolutely. ਸਹੀ ਗੱਲ ਹੈ। ਉਹਨਾਂ ਨੂੰ ਇਹ ਹੁੰਦਾ ਹੈ ਕਿ ਮਾਰਕੀਟ 'ਚ ਕਾਫੀ ਉਦੋਂ ਅਸੀਂ ਦੇਖਦੇ ਹਾਂ, ਤੁਸੀਂ ਤੇ ਇੰਨੇ ਸਾਲਾਂ ਦਾ ਐਕਸਪੀਰੀਅੰਸ ਆ। From last couple of my experiences, most sales they occur somewhere from the end of April till about, I would say, end of September. So parents know ਸਭ ਤੋਂ ਜ਼ਿਆਦਾ ਉਦੋਂ ਹੁੰਦਾ ਉਹਨਾਂ ਨੂੰ ਵੀ we can close, we can move easily। ਜਿਹੜੇ ਆ ਜਾਂ ਤੇ December ਚ closings ਮੈਂ ਦੇਖਿਆ ਘੱਟ ਲੈਣਾ ਪਸੰਦ ਕਰਦੇ ਨੇ ਲੋਕੀ। people want August end. So that's like what my experience is. Yeah, ਤੇ ਬੈਂਕ ਆਫ ਕੈਨੇਡਾ ਕਹਿੰਦੇ ਆ ਜੀ ਆਪਣੀ ਨਿਊਟਰਲ ਰੇਂਜ ਨੂੰ ਚੇਂਜ ਕਰਨ ਲੱਗਾ। 2 ਤੋਂ 3% ਨੂੰ ਚੱਕ ਕੇ ਇਹ 2.25 ਤੋਂ 3.25 ਤੇ ਆਉਣ ਲੱਗਾ। ਕਹਿੰਦਾ ਇਨਫਲੇਸ਼ਨ ਤੇ ਥੱਲੇ ਨਹੀਂ ਆਉਂਦੀ, ਮੈਂ ਆਪਣੀ ਨਿਊਟਰਲ ਰੇਂਜ ਜਿਹੜੀ ਤਾਂ ਨੂੰ ਕਰਦੇ ਆ ਤਾਂ ਕਿ ਲੋਕਾਂ ਨੂੰ ਲੱਗੇ ਕਿ ਮੈਂ ਕੰਮ ਕਰ ਰਿਹਾ। ਵੈਸੇ ਇਹਨਾਂ ਨੇ ਕੰਮ ਬੜਾ ਵਧੀਆ ਕੀਤਾ। ਫਿਲਹਾਲ ਤੇ ਇਹਨਾਂ ਨੇ ਡ੍ਰੌਪ ਕਰ ਇੱਕ ਤੁਹਾਨੂੰ ਪਾਲ ਜੀ ਇੱਕ ਕੋਟ ਦੱਸਦੀ ਹਾਂ। I'm gonna stop you here. Albert Einstein, if I'm not wrong, he says if the facts don't match the theory, ਜੀ, then change the facts. ਉਹੀ ਕੀਤਾ ਉਹਨਾਂ ਨੇ, ਠੀਕ ਹੈ ਨਾ ਜੀ। I think that's Albert Einstein, if I'm not wrong. ਪਤਾ ਨਹੀਂ ਐਲਬਰਟ ਆਇਨਸਟਾਈਨ ਜਦੋਂ ਮੇਰੇ ਨਾਲ ਪੜ੍ਹਦਾ ਸੀ ਉਦੋਂ ਉਹਨੇ ਅਕਲ ਉਕਲ ਇੰਨੀ ਸੀ ਨਹੀਂ ਉਹਨੂੰ। ਬਾਅਦ ਦੇ ਵਿੱਚ ਸ਼ਾਇਦ ਥੋੜਾ ਬਹੁਤਾ ਫਰਕ ਪੈ ਗਿਆ ਹੋਏ, ਪਰ ਉਹਨੂੰ ਪਤਾ ਲੱਗ ਗਿਆ ਸੀ ਨਾ ਕਿ ਇੱਕ ਫਿਊਚਰ ਅੱਜ ਤੋਂ ਇੰਨੇ ਸਾਲਾਂ 150 ਸਾਲ ਬਾਅਦ ਇੱਕ ਬੜੀ ਇੰਟੈਲੀਜੈਂਟ ਕੁੜੀ ਮੇਰਾ ਕੋਟ ਕਰਨ ਲੱਗੀ। ਸਿਆਣੇ ਬੰਦੇ ਜੁੜੇ ਜੀ, ਸੋਹੀ ਸਾਹਿਬ ਮਾਸਟਰ ਨੇ ਜੀ ਸਟਾਕ ਐਕਸਚੇਂਜ ਦੇ। ਇਹ ਕੋਰਸਿਸ ਵਗੈਰਾ ਵੀ ਰਨ ਕਰਦੇ ਆ। ਜੇ ਕਿਸੇ ਨੇ ਸਟਾਕ ਮਾਰਕੀਟ ਦੀ ਕੋਈ ਜਾਣਕਾਰੀ ਲੈਣੀ ਆ ਤਾਂ ਇਹਨਾਂ ਦੇ ਕਈ ਕੋਰਸਿਸ ਹੈਗੇ ਆ। ਵੈਬਸਾਈਟ ਤੇ ਜਾ ਕੇ ਇਹਨਾਂ ਦੇ ਉੱਤੇ ਸਬਸਕ੍ਰਾਈਬ ਕੀਤਾ ਜਾ ਸਕਦਾ। ਇਹਨਾਂ ਨੂੰ ਤੁਸੀਂ ਇੰਟਰਨੈਟ ਤੇ ਦੇਸੀ ਇਕੋਨੋਮਿਸਟ ਦੇ ਨਾਲ ਸਰਚ ਕਰ ਲਿਓ। ਇਹ ਆਪਣਾ ਵੀ ਬ੍ਰੌਡਕਾਸਟ ਰਨ ਕਰਦੇ ਆ। ਸਾਡੇ ਨਾਲੋਂ 25 ਗੁਣਾ 50 ਗੁਣਾ ਵਧੀਆ ਬ੍ਰੌਡਕਾਸਟ ਕਰਦੇ ਆ ਸਰਬਜੀਤ ਜੀ। ਸਾਨੂੰ ਇਹਨਾਂ ਤੋਂ ਕੁਝ ਸਿੱਖਣਾ ਚਾਹੀਦਾ। ਤੁਸੀਂ ਇਹਨਾਂ ਦਾ ਪ੍ਰੋਗਰਾਮ ਕਦੇ ਵਾਚ ਕਰਿਆ ਕਰੋ ਤੇ ਥੋੜੀ ਤੁਹਾਨੂੰ ਵੀ ਅਕਲ ਆਊਗੀ ਕਿ ਕਿੱਦਾਂ ਇਹ ਕਰਦੇ ਆ ਤੇ ਵਧੀਆ ਕਰਦੇ ਆ। ਇਹਨਾਂ ਦਾ ਰਿਸਪੌਂਸ ਬਹੁਤ ਜ਼ਿਆਦਾ ਲੋਕਾਂ ਦਾ। ਸੋ ਤੁਸੀਂ ਜੇ ਇਹਨਾਂ ਦੇ ਕੋਲ ਐਡਵਰਟਾਈਜ਼ ਕਰੋਗੇ ਤੁਹਾਨੂੰ ਬਿਜ਼ਨਸ ਜ਼ਿਆਦਾ ਆਏਗਾ, ਮੈਂ ਤੁਹਾਨੂੰ ਗਾਰੰਟੀ ਦੇ ਸਕਦਾ। ਹੀ ਇਜ਼ ਡੂਇੰਗ ਗ੍ਰੇਟ। ਠੀਕ ਹੈ ਜੀ, ਫਿਰ ਮੈਂ ਤੁਹਾਡਾ ਕੋਈ ਉਹਦਾ ਡਿਸਕਾਊਂਟ ਕੂਪਨ ਹੈਗਾ? ਮੈਂ ਤੁਹਾਨੂੰ ਕੱਢ ਦੇਣਾ ਬਾਹਰ, ਪ੍ਰੋਗਰਾਮ ਗੱਲ ਕਰੋ। ਠੀਕ ਹੈ ਜੀ।
ਮੈਨੂੰ ਤਾਂ ਦੱਸ ਕੇ ਲੱਗਣਾ। ਠੀਕ ਹੈ। ਸੋ ਬੈਂਕ ਆਫ ਕੈਨੇਡਾ ਕਹਿੰਦਾ ਸੀ ਨਿਊਟਰਲ ਰੇਂਜ ਨੂੰ ਤਾਂ ਚੱਕਣ ਲੱਗੇ ਆ, ਹੁਣ 2.25 ਤੋਂ 3.25 ਤੇ ਚੱਲੇ ਆ ਅਸੀਂ। ਬਹੁਤ ਹੋ ਗਿਆ ਤਮਾਸ਼ਾ ਜੀ ਜੀ। ਕਿ ਹੁਣ ਜੇ ਤੂੰ ਨਹੀਂ ਥੱਲੇ ਆਂਦੀ ਇਨਫਲੇਸ਼ਨ, ਅਸੀਂ ਉੱਪਰ ਆ ਜਾਂਦੇ ਆ। Right. So if the facts are not matching the theory, then we are going to change the facts. ਇਹ ਵੀ ਤਿਤਲੀਆਂ ਫੜਨ ਲੱਗੇ ਜਾ ਜਾ ਕੇ ਬੇਸਿਕਲੀ। ਇਹ ਤੇ ਪੁੱਛੋ ਕੁਛ ਨਾ ਪੌਲ ਜੀ, ਇਹ ਤਿਤਲੀਆਂ ਨਹੀਂ ਫੜਾਉਂਦੇ, ਫੜਾਉਂਦੇ ਆ। ਤੇ ਜੇ ਉੱਡ ਗਈ ਤੇ ਕਹਿਣਾ ਅਸੀਂ ਤੇ ਫੜਾਈ ਸੀ, ਉੱਡ ਗਈ। ਨਿਊਟਰਲ ਰੇਂਜ ਬੇਸਿਕਲੀ ਹੈ ਕਿ ਕਿਹਨੂੰ ਨਿਊਟਰਲ ਰੇਂਜ ਕਹਿੰਦੇ ਆ? ਉਹ ਕਹਿੰਦੇ ਨਿਊਟਰਲ ਰੇਂਜ ਇੱਕ ਇਹੋ ਜਿਹੀ ਬਿਮਾਰੀ ਹੈ ਜਿਹੜੀ ਕਿ ਮਤਲਬ ਜਦੋਂ ਕਹਿੰਦੇ ਆ ਕਿ ਜਿਹੜਾ ਰੀਅਲ ਇੰਟਰਸਟ ਰੇਟ ਹੈਗਾ, ਜਿੱਥੇ ਇਕੋਨਮੀ ਜਿਹੜੀ ਆ ਉਹ ਬੈਲੈਂਸ ਹੁੰਦੀ ਹੈ ਐਟ ਫੁੱਲ ਐਮਪਲੋਇਮੈਂਟ ਐਂਡ ਮੈਕਸਿਮਮ ਆਊਟਪੁੱਟ, ਜਦ ਕਿ ਇਨਫਲੇਸ਼ਨ ਜਿਹੜੀ ਆ ਉਹ ਸਟੇਬਲ ਰਹਿੰਦੀ ਹੋਏ। ਸੋ ਬੇਸਿਕਲੀ ਇਕੋਨਮੀ ਫੁੱਲ ਐਮਪਲੋਇਮੈਂਟ ਤੇ ਆਊਟਪੁੱਟ ਮੈਕਸਿਮਮ, ਲੋਕੀ ਕੰਮ ਕਰ ਰਹੇ ਆ, ਜੋਬਾਂ ਮਿਲ ਰਹੀਆਂ, ਮਸ਼ੀਨਾਂ ਸਮਾਨ ਖੜਾ ਕਰ ਰਹੀਆਂ, ਸਰਵਿਸ ਵਿਕ ਰਹੀਆਂ, ਸਰਵਿਸ ਖਰੀਦੀਆਂ ਜਾ ਰਹੀਆਂ, ਪੂਰਾ ਬੈਲੈਂਸ ਕੀਤਾ ਗਿਆ ਐਕਸਪੋਰਟ ਇੰਪੋਰਟ ਦਾ, ਪ੍ਰੋਡਕਸ਼ਨ ਦਾ ਤੇ ਸਪੈਂਡਿੰਗ ਦਾ, ਵਾਈਲ ਮੇਨਟੇਨਿੰਗ ਸਟੇਬਲ ਇਨਫਲੇਸ਼ਨ। ਸੋ ਇਹ ਜਿਹੜੀ ਰੇਂਜ ਇਹਨਾਂ ਨੇ ਸੈੱਟ ਕੀਤੀ ਹੋਈ ਹੈ ਸਰਬਜੀਤ ਜੀ, ਇਹ ਉਹੀ ਰੇਂਜ ਆ ਜਿੱਥੇ ਕਿ ਇਹਨਾਂ ਨੂੰ ਲੱਗਦਾ ਕਿ ਇਸ ਰੇਂਜ ਦੇ ਉੱਤੇ ਸਾਰਾ ਜਿਹੜਾ ਚੀਜ਼ਾਂ ਨੇ ਬਿਲਕੁਲ ਸਹੀ ਚੱਲਣਗੀਆਂ। ਆਪਾਂ ਇੱਕ ਛੋਟੀ ਜਿਹੀ ਬ੍ਰੇਕ ਨਾ ਲੈ ਲਈਏ, ਫਿਰ ਉਸ ਤੋਂ ਬਾਅਦ ਅੱਗੇ ਚੱਲੀਏ। Definitely, Paul. Okay. We need to thank our sponsors. 100%. Are you thinking of selling your home? You are covered. From my experience of 14 plus years in the real estate industry, this is what I have come to know. There are three major concerns that any home seller would want their realtor to answer. Number one, how much is their home worth? Number two, how long will it take to sell their house? And number three, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get moving. Are you thinking of a career change or adding another one to your portfolio? Well, you are thinking right. Call Sarabjeet Ludhar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today. ਜੇ ਤੁਸੀਂ ਬ੍ਰਿਟਿਸ਼ ਕੋਲੰਬੀਆ ਵਿੱਚ ਕੋਈ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਹੋਵੇ ਤਾਂ ਅੱਜ ਹੀ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ ਨੂੰ 778-999-1531 ਤੇ ਸੰਪਰਕ ਕਰੋ। ਉਹ ਐਬਟਸਫੋਰਡ, ਸਰੀ, ਕੋਕਿਟਲਮ, ਰਿਚਮੰਡ ਜਾਂ ਹੋਰ ਲਾਗ ਦੇ ਸ਼ਹਿਰਾਂ ਵਿੱਚ ਸੇਵਾਵਾਂ ਪ੍ਰਦਾਨ ਕਰਦੇ ਹਨ। ਇੱਕੋ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ 778-999-1531. Are you thinking of selling your home? You are covered. From my experience of 14 plus years in the real estate industry, this is what I have come to know. There are
three major concerns that any home seller would want their realtor to answer. Number one, how much is their home worth? Number two, how long will it take to sell their house? And number three, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get moving. Are you thinking of a career change or adding another one to your portfolio? Well, you are thinking right. Call Sarabjeet Ludhar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today. ਜੇ ਤੁਸੀਂ ਬ੍ਰਿਟਿਸ਼ ਕੋਲੰਬੀਆ ਵਿੱਚ ਕੋਈ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਹੋਵੇ ਤਾਂ ਅੱਜ ਹੀ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ ਨੂੰ 778-999-1531 ਤੇ ਸੰਪਰਕ ਕਰੋ। ਉਹ ਐਬਟਸਫੋਰਡ, ਸਰੀ, ਕੋਕਿਟਲਮ, ਰਿਚਮੰਡ ਜਾਂ ਹੋਰ ਲਾਗ ਦੇ ਸ਼ਹਿਰਾਂ ਵਿੱਚ ਸੇਵਾਵਾਂ ਪ੍ਰਦਾਨ ਕਰਦੇ ਹਨ। ਇੱਕੋ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ 778-999-1531। P24 IPTV ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਮੈਂ ਇਸ ਵਕਤ ਸਰਬਜੀਤ ਕੌਰ ਲੁੱਧੜ ਦੇ ਨਾਲ ਅਸੀਂ ਬ੍ਰੌਡਕਾਸਟ ਕਰ ਰਹੇ ਹਾਂ ਪ੍ਰੋਗਰਾਮ। ਸਰਬਜੀਤ ਕੌਰ ਬਿਯੋਂਡ ਕੇਅਰ ਇੰਸ਼ੋਰੈਂਸ ਸੋਲਿਊਸ਼ਨ ਦੇ ਮਾਲਕ ਨੇ ਜੀ। ਇੰਸ਼ੋਰੈਂਸ ਦਾ ਬੜਾ ਲੰਬਾ ਚੌੜਾ ਇਹਨਾਂ ਦਾ ਕੰਮ ਹੈਗਾ। ਤੁਸੀਂ ਇਹਨਾਂ ਤੋਂ ਕੋਈ ਵੀ ਸਲਾਹ ਲੈਣੀ ਹੋਏ 416-879-3039 416-879-3039। ਇਹਨਾਂ ਦੇ ਜਿਹੜੇ ਇੱਕ ਬੇਟਾ ਇਹਨਾਂ ਦਾ ਉਹ ਇੰਨਾ ਵਧੀਆ ਕੇਟਰਿੰਗ ਦਾ ਕੰਮ ਕਰਦਾ ਕਿ ਜੇ ਤੁਹਾਡੇ ਘਰ ਕੋਈ ਪਾਰਟੀ ਹੈਗੀ ਤੁਸੀਂ ਇਹਨੂੰ ਫੋਨ ਕਰ ਦਿਓ। ਤੁਸੀਂ ਉਂਗਲੀਆਂ ਨਾਲ ਚੱਟਦੇ ਰਹਿ ਗਏ ਤੇ ਮੇਰਾ ਨਾਂ ਵਟਾ ਦਿਓ। ਮਤਲਬ ਨਾਂ ਵਟਾ ਕੇ ਪਾਲ ਚੀਮਾ ਹੀ ਰੱਖਿਓ ਬੇਸਿਕਲੀ, ਪਰ ਬਣਾਉਣਗੇ ਬਹੁਤ ਵਧੀਆ। ਇਹ ਮੈਂ ਤੁਹਾਨੂੰ ਕਹਿ ਸਕਦਾ ਕਿ ਉਹਦਾ ਇੱਕ ਪੈਸ਼ਨ ਹੈ ਫੂਡ ਬਣਾਉਣ ਦਾ। ਜਿਹਨਾਂ ਦੇ ਦੂਸਰੇ ਸਪੁੱਤਰ ਹੈਗੇ ਆ ਉਹ ਅਕਾਊਂਟਿੰਗ ਦਾ ਕੰਮ ਕਰਦੇ ਆ। ਉਹਨਾਂ ਦੇ ਨਾਲ ਤੁਸੀਂ ਆਪਣੀ ਅਕਾਊਂਟਿੰਗ ਫਾਈਲ ਕਰਾ ਸਕਦੇ ਹੋ। ਬੜੇ ਰੀਜ਼ਨੇਬਲ ਜੇ ਉਹਨਾਂ ਨੇ ਰੇਟ ਰੱਖੇ ਹੋਏ ਆ, ਤੋ ਫਿਕਸ ਰੇਟ ਹੈ। ਤੁਸੀਂ ਮੈਨੂੰ ਵੈਬਸਾਈਟ 'ਤੇ ਅਸੀਂ ਇਹਨਾਂ ਕੋਲ ਪੁੱਛ ਲੈਂਦੇ ਹਾਂ ਕੀ ਹੈਗਾ ਉਹਨਾਂ ਦਾ। ਤੋ ਤੁਹਾਨੂੰ ਯਾਦ ਆ ਜੀ ਬੇਟੇ ਦਾ ਵੈਬਸਾਈਟ ਕੀ ਹੈ? reviewlife100.ca reviewlife100.ca 100 reviewlife100.ca ਤੇ ਜਾ ਕੇ ਤੁਸੀਂ ਉਹਨਾਂ ਦੇ ਜਿਹੜੀਆਂ ਸੇਵਾਵਾਂ ਨੇ ਦੇਖ ਸਕਦੇ ਹੋ। ਇੱਕ ਯੰਗ ਐਂਟਰਪ੍ਰੀਨਰ ਨੇ ਜੀ, ਤੁਸੀਂ ਇਹਨਾਂ ਨੂੰ ਜ਼ਰੂਰ ਹੈਲਪ ਕਰੋ, ਤੁਹਾਨੂੰ ਸਰਵਿਸ ਵਧੀਆ ਦੇਣਗੇ। ਨਾਲ ਉਹ ਇੱਕ ਕੀ ਕਹਿੰਦੇ ਆ ਲਾਈਫ ਕੋਚ ਵੀ ਹੈਗੇ ਆ। ਛੋਟੀ ਉਮਰ 'ਚ ਉਹਨਾਂ ਨੇ ਬੜੇ ਲੋਕਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਵਧੀਆ ਬਣਾ ਦਿੱਤੀ ਹੈ ਆਪਣੇ ਸਲਾਹ ਦੇ ਕੇ। ਹੁਣ ਸਾਨੂੰ ਤਾਂ ਇੰਨੀ ਉਮਰ ਦੇ ਵਿੱਚ ਕੁਛ ਆਉਂਦਾ ਨਹੀਂ ਸੀਗਾ, ਪਰ ਇੱਥੇ ਬੱਚੇ ਦੇਖ ਲਓ ਜੀ ਲੋਕਾਂ ਨੂੰ ਅਕਲ ਦੇਣ ਡਏ ਆ। ਉਲਟਾ ਕੰਮ ਚੱਲ ਰਿਹਾ। ਲਾਈਫ ਰਿਵਿਊ ਲਾਈਫ ਜੀ, ਹਾਂਜੀ reviewlife100.ca reviewlife100.ca। ਇਹਨਾਂ ਦੇ ਜਿਹੜੇ ਰੇਟ ਹੈਗੇ ਆ ਇਹਨਾਂ ਨੇ ਇੱਥੇ ਸਿਸਟਮ 'ਤੇ ਕਿਧਰੇ ਲਾਏ ਸੀਗੇ ਅਤੇ ਮੈਂ ਉਹੀ ਦੇਖਣ ਦੀ ਕੋਸ਼ਿਸ਼ ਕਰ ਰਿਹਾ ਕਿ ਬੜੇ ਹੀ ਰੀਜ਼ਨੇਬਲ ਰੇਟ ਇਹਨਾਂ ਨੇ ਦਿੱਤੇ ਸੀ। ਤੁਸੀਂ ਇਹਨਾਂ ਨੂੰ ਔਨਲਾਈਨ ਹੀ ਕਨੈਕਟ ਕਰ ਸਕਦੇ ਹੋ। ਤੁਸੀਂ ਪੁੱਛ ਸਕਦੇ ਹੋ ਮੈਂ ਟੈਕਸ ਫਾਈਲ ਕਰਨਾ, ਦੱਸੋ ਵੀ ਮੇਰਾ ਕੀ ਰਿਕੁਆਇਰਮੈਂਟ ਹੈਗੀ ਆ, ਅਤੇ ਹੀ ਵਿਲ ਟੈਲ ਯੂ ਐਗਜ਼ੈਕਟਲੀ ਕਿ ਤੁਸੀਂ ਕੀ ਕਰਨਾ ਕੀ ਨਹੀਂ ਕਰਨਾ। ਕੋਈ ਇਹਦੇ 'ਚ
ਕਿੰਤੂ ਪਰੰਤੂ ਨਹੀਂ ਹੈਗਾ। ਜੇ ਤੁਸੀਂ ਸਟੂਡੈਂਟ ਹੈਗੇ ਹੋ, ਇੰਟਰਨੈਸ਼ਨਲ ਹੋ ਜਾਂ ਡੋਮੈਸਟਿਕ ਹੋ, ਅੱਛਾ $35 ਤੁਹਾਡੇ ਤੋਂ ਲੈਣਗੇ। ਜੇ ਤੁਸੀਂ ਵਰਕ ਕਰਦੇ ਹੋ, ਐਮਪਲੋਇਮੈਂਟ 'ਤੇ ਹੈਗੇ ਹੋ, ਪਰਮਿਟ ਹੈ, PR ਹੈ, ਕੈਨੇਡੀਅਨ ਸਿਟੀਜ਼ਨ ਹੈਗੇ ਹੋ, ਅਤੇ ਇਹ $55 ਤੁਹਾਡੇ ਤੋਂ ਲੈਣਗੇ। ਸਪਾਊਸਿਸ ਜੇ ਇਕੱਠੇ ਫਾਈਲ ਕਰਦੇ ਹੋ, $85 ਤੁਹਾਡਾ ਫਾਹ ਵੱਢਦੇ, ਮਤਲਬ ਤੁਹਾਡੀ ਟੈਕਸ ਫਾਈਲ ਕਰ ਦੇਣਗੇ, ਫਾਹ ਨਹੀਂ ਵੱਢਣਗੇ, ਟੈਕਸ ਫਾਈਲ ਕਰ ਦੇਣਗੇ। ਪੰਜਾਬੀ ਬਿਲਕੁਲ ਜੀ। ਇੱਕ ਚੀਜ਼ ਮੈਂ ਬੜੇ ਪ੍ਰਾਊਡ ਨਾਲ ਕਹਿ ਸਕਦੀ ਪੌਲ ਜੀ ਵੀ ਆਈ ਐਮ so like I feel so proud when I look at him working with the clients. We giving them a fake picture or nothing. Precisely ਜਿਹੜੀ ਚੀਜ਼ ਦਾ ਉਹਨੂੰ ਨਹੀਂ ਪਤਾ ਆ, he says okay, you know what, let me get back to you on that. ਜੀ I am so surprised by seeing his professionalism. And I'm proud of it. I'm like super proud of it. ਮੰਮੀ ਗੱਲ ਕਰ ਰਹੀ ਬੱਚੇ ਦੀ, ਤਾਂ ਤੁਸੀਂ ਅੱਧੀਆਂ ਗੱਲਾਂ ਜੇ ਸੁਣਿਓ ਨਾ, ਆਪਣਾ ਐਕਸਪੀਰੀਅੰਸ ਦੇਖੋ ਕਿਦਾਂ ਦਾ ਹੈਗਾ। ਬਿਲਕੁਲ ਜੀ, ਡੈਫੀਨਿਟਲੀ ਤੁਸੀਂ ਇੱਕ ਵਾਰੀ ਆਓਗੇ ਉਹਦੇ ਕੋਲ, ਤੁਸੀਂ 10 ਜਣੇ ਹੋਰ ਲੈ ਕੇ ਆਓਗੇ। $150 ਇਹਨਾਂ ਦੀ ਜਿਹੜੀ ਫੀਸ ਹੈਗੀ ਸੈਲਫ ਐਮਪਲਾਇਡ ਵਾਸਤੇ। ਹੁਣ ਕੰਪੇਅਰ ਕਰ ਲਓ ਕਿ ਬਾਹਰ ਜਿਹੜੇ ਆ $1000 ਤੱਕ ਇਹ ਲੱਗਦੇ ਆ। ਆਪਣੀ ਮੰਮੀ ਦਾ ਟੈਕਸ ਫ੍ਰੀ ਫਾਈਲ ਕਰਦੇ ਆ, ਉਹ ਤੋਂ ਪੈਸੇ ਨਹੀਂ ਲੈਂਦੇ। ਮਾਂ ਦਿੰਦੀ ਨਹੀਂ, ਕਹਿੰਦੀ ਤੇ ਰੋਟੀ ਬੰਦ ਕਰ ਦਾਂਗੀ ਜੇ ਤੂੰ ਮੇਰੇ ਤੋਂ ਪੈਸੇ ਮੰਗੇਗਾ। ਇਹ ਇੱਕ ਨਵਾਂ ਪੰਗਾ ਨਹੀਂ ਜੀ। ਹੁਣ ਚਾਈਲਡ ਲੇਬਰ ਤਾਂ ਨਹੀਂ ਕਹਿ ਸਕਦੇ, ਪਰ ਚਲੋ ਕੋਈ ਗੱਲ ਨਹੀਂ, ਛੱਡ ਦਿੰਦੇ, ਮੁੱਦਾ ਫੇਰ ਉਠਾਵਾਂਗੇ ਅਸੀਂ ਜਾ ਕੇ। ਨਹੀਂ, ਉਹ ਬਹੁਤ ਇਸ ਗੱਲੋਂ ਪ੍ਰੋਫੈਸ਼ਨਲ ਆ। ਐਂਡ ਹੀ ਵਾਸ ਲਾਈਕ, ਮਮ you have to pay, whether you pay me $5 or $10, you have to pay me. I was like, okay. ਤੁਹਾਡੇ ਤੋਂ ਅਸੀਂ ਪਿਛਲੇ ਵਾਰੀ so I paid him full. ਪੁੱਛੇ ਸੀਗੇ ਕਿ ਜਿਹੜੇ ਲੋਕਾਂ ਨੇ ਸਾਨੂੰ, ਕਈ ਲੋਕਾਂ ਨੇ ਪੁੱਛੇ ਸੀਗੇ, ਤੇ ਕਈ ਸਾਡੇ ਜਿਵੇਂ ਆਮ ਅਸੀਂ ਗੱਲਾਂ ਬਾਤਾਂ ਕਰਦੇ ਹਾਂ ਇੰਸ਼ੋਰੈਂਸ ਦੇ ਉੱਤੇ, ਉੱਥੇ ਆਏ। ਹੁਣ ਗੱਲ ਇਹ ਹੈ ਕਿ ਲੋਕਾਂ ਦਾ ਜਿਹੜਾ ਮਾਈਂਡ ਸੈਟ ਹੈ, ਜਦੋਂ ਅਸੀਂ ਜ਼ਿਆਦਾਤਰ ਲੋਕਾਂ ਨਾਲ ਗੱਲ ਕਰਦੇ ਹਾਂ, ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਭਾਈ ਅਸੀਂ ਕਿਉਂ ਇੰਸ਼ੋਰੈਂਸ ਲਈਏ। ਇੰਸ਼ੋਰੈਂਸ ਬ੍ਰੋਕਰ ਦਾ ਜਾਂ ਏਜੰਟ ਦਾ ਕੀ ਰੋਲ ਹੈਗਾ, ਕੀ ਉਹ ਗਿੱਦੜ ਸਿੰਘੀ ਕਰ ਦੇਣਗੇ ਕਿ ਜੀ ਸਾਡੀ ਲਾਈਫ ਸੁਰੱਖਿਅਤ ਹੈ, ਕਿਸੇ ਮਰਨ ਤੋਂ ਬਚ ਜਾਵਾਂਗੇ। ਮੈਂ ਕਿਹਾ ਭਾਈ ਮਰਨ ਤੋਂ ਬਚਣ ਦੀ ਇੰਸ਼ੋਰੈਂਸ ਨਹੀਂ ਗੀ ਇਹ ਇੰਸ਼ੋਰੈਂਸ ਹੈਗੀ ਆ ਕਿ ਜੇ ਤੈਨੂੰ ਕੁਛ ਹੋ ਜਾਏ ਤੇ ਤੇਰੇ ਪਰਿਵਾਰ ਨੂੰ ਉਹ ਸਪੋਰਟ ਕਰ ਸਕਣ, ਉਹਦੇ ਵਾਸਤੇ ਇਹ ਇੰਸ਼ੋਰੈਂਸ ਹੁੰਦੀ ਹੈ। ਆਪਣੇ ਪਿੱਛੇ ਤੁਸੀਂ ਕੀ ਲੈਗੇਸੀ ਛੱਡ ਕੇ ਚੱਲੇ ਹੋ, ਕਿ ਤੁਹਾਡੇ ਪਰਿਵਾਰ ਤੁਹਾਡੇ ਫੋਟੋ 'ਤੇ ਚੰਦਨ ਦਾ ਹਾਰ ਪਾਏ ਜਾਂ ਫਿਰ ਕੋਈ ਇੱਦਾਂ ਹੀ ਘਰੋਂ ਬੂਟੇ ਬਾਟੇ ਲਾ ਕੇ ਉਹਦਾ ਹਾਰ ਟੰਗ ਦੇਵੇ। ਬੈਂਗਣਾ ਦਾ ਹਾਰ ਤੁਸੀਂ ਪਵਾਉਣਾ ਨਹੀਂ ਗਾ। ਸੋ ਜੇ ਤੁਸੀਂ ਚੰਗੇ ਕੰਮ ਕਰੋਗੇ, ਓਨਾ ਵਧੀਆ ਤੁਹਾਨੂੰ ਹਾਰ ਪੈਣਾ। ਸੋ ਹੁਣ ਡਿਪੈਂਡ ਕਰਦਾ ਹੈ ਤੁਹਾਡੀ ਸੋਚ ਕਿੱਥੇ ਜਾਂਦੀ ਹੈ। ਸੋ ਹੁਣ ਇਹਨਾਂ ਦੇ ਕੋਲੋਂ, ਹਾਂਜੀ, ਹੁਣ ਮੁੱਦਾ ਇਹ ਹੈ, ਉਹ ਕਹਿੰਦੇ ਜੀ, ਮੈਨੂੰ ਕਿਸੇ ਦਾ ਸਵਾਲ ਆਇਆ ਸੀਗਾ, ਉਹ ਮੈਨੂੰ ਇਹ ਪੁੱਛਦੇ ਆ ਕਿ ਕੀ ਸਾਨੂੰ ਹਰ ਸਾਲ ਜਿਹੜੀ ਹੈ ਰਿਵਿਊ ਕਰਾਉਣੀ ਚਾਹੀਦੀ ਹੈ ਆਪਣੀ ਇੰਸ਼ੋਰੈਂਸ ਪਾਲਿਸੀ, ਕਿ ਕੁਝ ਸਾਲਾਂ ਕੋਈ ਟਾਈਮ ਰੱਖੀ ਅਸੀਂ ਕਿ ਉਦੋਂ ਰਿਵਿਊ ਕਰਾਈਏ। ਪੌਲ ਜੀ, ਜਿਹੜੀ ਵੀ ਆਪਣੀ ਲਾਈਫ ਇੰਸ਼ੋਰੈਂਸ ਜਾਂ ਕ੍ਰਿਟੀਕਲ ਇਲਨੈਸ ਦੀ ਪਾਲਿਸੀ ਹੈ ਨਾ, ਅਸੀਂ ਕਹਿੰਦੇ ਵੀ ਜਦੋਂ ਵੀ ਤੁਹਾਡੀ ਲਾਈਫ 'ਚ ਕੋਈ ਮੇਜਰ ਚੇਂਜ ਹੁੰਦਾ ਹੈ, ਫॉर ਐਗਜ਼ਾਮਪਲ ਤੁਸੀਂ ਪਾਲਿਸੀ ਲਈ ਜਦੋਂ ਤੁਸੀਂ ਅਨਮੈਰਿਡ ਸੀ, ਨਾਓ ਯੂ ਆਰ ਗੈਟਿੰਗ ਮੈਰਿਡ, ਸੋ ਗੈਟ ਯੂਰ ਪਾਲਿਸੀ ਰਿਵਿਊਡ। ਬੇਬੀ ਹੋ ਰਿਹਾ ਹੈ, ਗੈਟ ਯੂਰ ਪਾਲਿਸੀ ਰਿਵਿਊਡ। ਘਰ ਲੈ ਰਹੇ ਜੋ, ਗੈਟ ਯੂਰ ਪਾਲਿਸੀ ਰਿਵਿਊਡ। ਅੱਛਾ, ਹੁਣ ਕਿਸੇ ਨੇ ਪਾਲਿਸੀ ਲਈ ਵੀ, ਉਹਦਾ ਬੇਬੀ, ਦੋਨੇ ਬੇਬੀ ਛੋਟੇ ਛੋਟੇ 2-2 ਸਾਲ ਦੇ ਸੀ, ਘਰ ਵੀ ਲੈ ਲਿਆ ਸੀ, ਸਭ ਕੁਝ, ਵਿਆਹ ਵੀ ਹੋ ਗਿਆ ਸੀ, ਐਵਰੀਥਿੰਗ ਵਾਸ ਡਨ। ਉਸ ਤੋਂ ਬਾਅਦ ਉਹਨਾਂ ਨੇ ਪਾਲਿਸੀ ਲਈ ਆ, ਰਾਈਟ? ਨਾਓ ਦੈਟ ਪਾਲਿਸੀ ਨੀਡਸ ਟੂ ਬੀ ਰਿਵਿਊਡ ਵੈਨ ਦੇयर ਇਜ਼ ਅਨਦਰ ਸਡਨ ਚੇਂਜ। ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਡਨ ਚੇਂਜ ਹੋ ਜਾਂਦਾ, ਵੀ ਅਸੀਂ ਵੱਡਾ ਘਰ ਲੈ ਲਿਆ ਹੈ, ਜਾਂ ਅਸੀਂ ਕੋਈ ਇਨਵੈਸਟਮੈਂਟ ਪ੍ਰੋਪਰਟੀ ਲੈ ਲਈਏ, ਜਾਂ ਫਿਰ ਘਰ ਦੇ ਵਿੱਚ ਕਿਸੇ ਦੀ ਡੈਥ ਹੋ ਜਾਂਦੀ ਹੈ, ਕਈ ਵਾਰੀ ਕਿਸੇ ਪੇਰੈਂਟ ਦੀ ਜਾਂ ਕਿਸੇ ਫੈਮਿਲੀ ਮੈਂਬਰ ਦੀ, ਐਂਡ ਦੈਨ ਯੂ ਰੀਅਲਾਈਜ਼ ਵੀ ਨਹੀਂ ਯਾਰ, ਦਿਸ ਮੇਰੀ ਪਾਲਿਸੀ ਜਿਹੜੀ ਉਹ ਸਫੀਸ਼ੀਐਂਟ ਨਹੀਂ ਹੈ। ਸੋ that time, but ਜੇ ਤੁਹਾਨੂੰ ਲੱਗਦਾ, if you are retired, you done, your house is paid off and you have a policy which is running and you are happy with that, just call the company and ask them the details if you want to know. But ਕੋਈ ਵੀ ਪਾਲਿਸੀ ਮੈਂ ਹਮੇਸ਼ਾ ਇਹੋ ਕਹਿੰਦੀ ਹਾਂ, ਤੁਹਾਡੀ ਇਨ ਫੋਰਸ ਹੈਗੀ ਹੈ, ਤੁਸੀਂ ਰਿਵਿਊ ਜਿਹਦੇ ਕੋਲ ਮਰਜ਼ੀ ਕਰਾਓ, ਪਲੀਜ਼ ਕਿਸੇ ਦੇ ਕਹਿਣ ਤੇ ਕੈਂਸਲ ਨਾ ਕਰੋ। ਜੇ ਤੁਹਾਨੂੰ ਏਜੰਟ, ਚਾਹੇ ਉਹ ਕਿੰਨਾ ਵੀ ਸਗਾ ਹੈ, ਤੁਹਾਨੂੰ ਕਹਿੰਦਾ ਪਾਲਿਸੀ ਕੈਂਸਲ ਕਰਾਣੀ ਹੈ, ਹਰੇਕ ਕੰਪਨੀ ਦਾ 1-800 ਨੰਬਰ ਜਾਂ ਟੋਲ ਫ੍ਰੀ ਨੰਬਰ ਆਨਲਾਈਨ ਅਵੇਲੇਬਲ ਹੁੰਦਾ। ਅੱਛਾ,
pick up the phone, call the customer service, give your policy number, verify yourself, ask all the questions ਜਿਹੜੇ ਵੀ ਤੁਹਾਡੇ ਹੈਗੇ ਨੇ ਕਿ ਮੇਰੀ ਇਹ ਪਾਲਿਸੀ ਕੀ ਹੈ, ਇਹਦਾ ਕਿਉਂ ਮੈਂ ਚੇਂਜ ਕਰਾਵਾਂ, ਕਿਉਂ ਮੈਂ ਨਹੀਂ ਚੇਂਜ ਕਰਾਵਾਂ, ਮੈਨੂੰ ਇਹਦਾ ਕੀ ਬੈਨੀਫਿਟ ਨੇ, ਕੀ ਇਹਦੇ ਲਾਸ ਨੇ। ਓਕੇ, ਐਂਡ ਬੇਸਡ ਔਨ ਦੈਟ ਮੇਕ ਅ ਡਿਸੀਜਨ। ਜੀ, ਦੂਜਾ ਸਵਾਲ ਜਿਹੜਾ ਸਾਡੇ ਕੋਲ ਕਿਸੇ ਨੇ ਪੁੱਛਿਆ ਆ ਕੇ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਿੱਧੇ ਸਵਾਲ ਪੁੱਛ ਲਿਆ ਕਰੋ, ਮੇਰੇ ਦੁਆਲੇ ਕਿਉਂ ਹੋ ਜਾਂਦੇ ਹੋ। ਠੀਕ ਹੈ, ਮੈਨੂੰ ਟੈਕਸਟ ਕਰ ਦਿੰਦੇ ਆ, ਕੋਈ ਕਿਸੇ ਨੰਬਰ ਡਿਸਕਲੋਜ਼ ਕਰਦੇ ਰਹਿਣਗੇ ਸਾਨੂੰ ਕਾਲ ਕਰੋ। ਸੋ ਦੂਜਾ ਜਿਹੜਾ ਸਾਨੂੰ ਆਇਆ ਕਿ ਵੀ ਕਿੱਦਾਂ ਅਸੀਂ ਡਿਟਰਮਿਨ ਕਰੀਏ ਕਿ ਆਹ ਜਿਹੜੀ ਮੌਰਗੇਜ ਨਹੀਂ ਸੌਰੀ ਕਵਰੇਜ ਹੈਗੀ ਆ, ਰਾਈਟ ਕਵਰੇਜ ਹੈਗੀ ਆ। ਪੌਂਜੀ ਬਹੁਤ ਹੀ ਸਿੰਪਲ, ਹਾਂਜੀ ਉਹਨਾਂ ਦਾ ਇੱਕ ਸਵਾਲ ਸੀਗਾ ਕਿ ਵੀ ਸਾਨੂੰ ਬਹੁਤ ਹੀ ਸਿੰਪਲ, ਹਾਂਜੀ ਬਹੁਤ ਹੀ ਸਿੰਪਲ ਇਹਦਾ ਫਾਰਮੂਲਾ ਹੈ ਕਿ ਸਮ ਕਵਰੇजेस, ਸਮ ਨੀਡਸ I will say are temporary, ਜਿਸ ਤਰ੍ਹਾਂ ਮੌਰਗੇਜ ਹੋ ਗਈ ਜਾਂ ਬੱਚੇ ਪੜ ਰਹੇ ਨੇ ਹਲੇ, ਉਹਨਾਂ ਜਾਂ ਛੋਟੇ ਨੇ, ਰਾਈਟ, ਜਾਂ ਕੋਈ ਅਸੀਂ ਹੋਰ ਲੋਨ ਲਿਆ ਹੋਇਆ ਵਾ ਜਿਹੜਾ ਇੱਕ ਸਰਟਨ ਟਰਮ ਦਾ ਹੈ, 15 ਸਾਲ 20 ਸਾਲ 25 ਸਾਲ। ਸੋ ਸਾਰਾ ਲੋਨ ਤੁਸੀਂ ਕਾਊਂਟ ਕਰੋ ਵੀ ਮੇਰਾ ਲੋਨ ਹੈ, ਮੇਰੀਆਂ ਰਿਸਪੌਂਸਿਬਿਲਿਟੀਜ਼ ਨੇ ਕਿ ਬੱਚਿਆਂ ਦੀ ਐਜੂਕੇਸ਼ਨ ਕਰਨੀ ਹੈ, ਵਿਆਹ ਕਰਨਾ ਹੈ, ਉਹਨਾਂ ਦੀ ਯੂਨੀਵਰਸਿਟੀ ਹੈ ਜਾਂ ਕਾਲਜ ਹੈ, ਜੋ ਵੀ ਇੰਨਾ ਕਿ ਮੈਨੂੰ ਫੰਡ ਇੰਨੇ ਸਾਲ ਵਾਸਤੇ ਚਾਹੀਦਾ। So count that is your temporary need। ਕੋਈ ਵਿੱਚੋਂ ਕੁਛ ਨੀਡ 10 ਸਾਲ ਦੀ ਹੋ ਸਕਦੀ ਹੈ, ਕੁਛ 20 ਸਾਲ ਦੀ ਹੋ ਸਕਦੀ ਹੈ, ਕੁਛ 30 ਸਾਲ ਦੀ ਨੀਡ ਹੋ ਸਕਦੀ ਹੈ। ਐਂਡ there are some permanent needs, ਜਿਸ ਤਰ੍ਹਾਂ ਤੁਹਾਡਾ ਸਪਾਊਸ ਹੈ, ਐਂਡ ਦੂਸਰਾ ਤੁਹਾਡੇ ਫਾਈਨਲ ਐਕਸਪੈਂਸਿਸ ਨੇ, ਤੇ ਤੀਸਰੇ ਤੁਹਾਡੇ ਜਿਹੜੇ ਐਸਟੇਟ ਟੈਕਸਸ ਨੇ। ਸੋ ਇਹ ਜਿਹੜੇ ਤਿੰਨ ਚੀਜ਼ਾਂ ਨੇ ਇਹ ਫਾਈਨਲ ਨੇ। ਸੋ ਉਹਨਾਂ ਦੀ ਵੀ ਤੁਸੀਂ ਬੜੇ ਹੀ ਈਜ਼ੀਲੀ ਆਪਣੇ ਆਪ ਨਾਲ ਕੈਲਕੂਲੇਟ ਕਰ ਸਕਦੇ ਜੋ। ਜੇ ਨਹੀਂ ਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਜੋ, ਅਸੀਂ ਤੁਹਾਨੂੰ ਇੱਕ ਵੈਬਸਾਈਟ ਦੱਸਾਂਗੇ, ਉਹਦੇ ਤੇ ਜਾ ਕੇ ਤੁਸੀਂ ਆਪਣੀ ਇਨਫੋਰਮੇਸ਼ਨ ਆਪ ਭਰੋ। ਐਂਡ ਇਫ ਯੂ ਵੁੱਡ ਵਾਂਟ ਟੂ ਸ਼ੇਅਰ that information with me, you can always save that as PDF and email it to me or WhatsApp it to me। ਠੀਕ ਹੈ, to ਪਰਫੈਕਟ, get better quotes and everything। ਹਾਂਜੀ, ਮੈਨੂੰ ਉਮੀਦ ਹੈ ਕਿ ਪ੍ਰੋਗਰਾਮ ਸਾਡਾ ਦੇਖਦੇ ਹੋਣਗੇ ਤਾਂ ਜ਼ਰੂਰ ਤੁਹਾਨੂੰ ਰੀਚ ਆਊਟ ਕਰਨਗੇ। ਤੇ ਇੱਕ ਸਿਨੈਰੀਓ ਸਾਡੇ ਕੋਲ ਕਿਸੇ ਨੇ ਭੇਜਿਆ, ਉਹ ਹੈਗਾ ਕਿ ਤੁਸੀਂ ਸਕਰੀਨ ਤੇ ਪੜ੍ਹ ਸਕਦੇ ਹੋ ਕਿ ਉਹਨਾਂ ਦੇ ਹਸਬੈਂਡ ਦਾ ਕਲੇਮ ਡਿਨਾਈ ਕੀਤਾ ਗਿਆ। ਉਹ ਕਹਿੰਦੇ ਜੀ ਉਹ ਇੰਸ਼ੋਰੈਂਸ ਕੰਪਨੀ ਕਹਿੰਦੇ ਕਿ ਤੁਸੀਂ ਫਾਦਰ ਦੀ ਜਿਹੜੀ ਹਾਰਟ ਇਸ਼ੂ ਸੀਗਾ ਉਹਦੇ ਬਾਰੇ ਡਿਸਕਸ ਨਹੀਂ ਕੀਤਾ, ਡਿਟੇਲ ਨਹੀਂ ਦਿੱਤੀ। ਤੇ ਹੁਣ ਉਹ ਹਸਬੈਂਡ ਕਹਿੰਦੇ ਜੀ ਮੇਰੇ ਦਿਮਾਗ 'ਚ ਨਹੀਂ ਰਿਹਾ ਜਦੋਂ ਅਸੀਂ ਐਪਲੀਕੇਸ਼ਨ ਕੀਤੀ ਤੇ ਆਈ ਗਈ ਗੱਲ ਹੋ ਗਈ ਵੀ ਕੁਛ ਇਹਦੇ 'ਚ ਕੀਤਾ ਜਾ ਸਕਦਾ ਹੈ ਕਿ ਹੁਣ ਇਹ ਮਤਲਬ I don't think that they would have denied on that. Based on that, maybe they said it was her like his own heart issue, or maybe he was running a high cholesterol। ਕੀਤੀ ਆ ਕਿ ਹੁਣ ਮੈਂ ਇਹ ਨਹੀਂ ਮੈਨੂੰ ਪੁੱਛਿਆ ਉਹਨਾਂ ਨੇ ਕਿ ਉਹਨਾਂ ਦੀ ਡੈਥ ਆਪ ਕਿੱਦਾਂ ਹੋਈ ਸੀਗੀ, ਪਰ ਉਹ ਕਹਿੰਦੇ ਤੁਸੀਂ ਤੁਹਾਡੇ ਫੈਮਿਲੀ ਹਿਸਟਰੀ ਸੀਗੀ, ਯੂ ਆਰ ਵਲਨਰੇਬਲ। ਮੇਰਾ ਖਿਆਲ ਫਿਰ ਐਜ਼ਿਊਮ ਕਰਕੇ ਚੱਲੇ ਕਿ ਹਾਰਟ ਦੇ ਨਾਲ ਹੀ ਡੈਥ ਹੋਈ, ਹਾਰਟ ਪ੍ਰੋਬਲਮ ਦੇ ਨਾਲ ਹੀ। No, there could be that is something we can always look into it, because this is incomplete information. They will not deny the claim they will not totally, they can challenge the claim, but they will not totally decline. If the husband also passed away because of a heart condition and the father-in-law was diagnosed at a very young age, so they could be related somehow, but I don't think that they can deny like outright। Okay, yes, so they can say that I will send you her phone number, ਤੇ ਤੁਸੀਂ ਡਿਟੇਲ 'ਚ ਗੱਲ ਕਰਕੇ ਸਾਨੂੰ ਨੈਕਸਟ ਟਾਈਮ ਤੇ ਜ਼ਰੂਰ ਐਜੂਕੇਟ ਕਰਿਓ ਕਿ ਐਕਚੁਅਲੀ ਹਕੀਕਤ ਕੀ ਸੀਗੀ ਤੇ ਕਿੱਥੇ ਇਹ ਜਿਹੜਾ ਗੇਰ ਕਿੱਥੇ ਆ ਗਿਆ। ਠੀਕ ਹੈ, ਤਾਂ ਕਿ maybe he declined, he forgot that he is taking a cholesterol medicine। ਕਿਉਂਕਿ ਕਈ ਵਾਰੀ ਹੁੰਦਾ ਕੀ ਹੈ ਕਿ ਜਦੋਂ ਅਸੀਂ ਫੈਮਿਲੀ ਹਿਸਟਰੀ ਮੰਨ ਲਓ ਸਾਡਾ ਸੇਮ ਡਾਕਟਰ ਹੈ ਨਾ, ਤੇ ਡਾਕਟਰ ਨੇ ਕਿਹਾ ਵੀ ਤੇਰੇ ਫਾਦਰ ਨੂੰ ਹਾਰਟ ਕੰਡੀਸ਼ਨ ਹੈ ਐਂਡ ਯੂ ਆਰ ਪ੍ਰੋਨ ਟੂ ਦੈਟ ਔਰ ਸਮਥਿੰਗ, ਜਾਂ ਡਾਇਬੀਟਿਕ ਆ ਤੂੰ, ਤੇ ਇਹਦੇ ਨਾਲ ਇੱਕ ਕੋਲੇਸਟ੍ਰੋਲ ਦੀ ਗੋਲੀ ਵੀ ਅਸੀਂ ਤੈਨੂੰ ਸ਼ੁਰੂ ਕਰ ਦਿੰਦੇ ਹਾਂ। ਸੋ ਸਮਟਾਈਮਸ ਡਾਕਟਰ ਗਿਵਸ ਇਟ ਐਜ਼ ਅ ਪ੍ਰੀਵੈਂਟਿਵ ਮੇਜਰ, ਤੇ ਅਸੀਂ ਜਿਹੜੀ ਪ੍ਰੀਵੈਂਟਿਵ ਮੇਜਰ ਵਾਲੀ ਉਹਨੂੰ ਅਸੀਂ ਡਿਕਲੇਅਰ ਨਹੀਂ ਕਰਦੇ ਜਾਂ ਦਿਮਾਗ 'ਚ ਨਹੀਂ ਰਿਹਾ ਜੀ। ਸੋ ਦੈਟ ਕੁਡ ਬੀ ਦਾ ਕੇਸ ਵੀ ਉਹਨਾਂ ਨੇ ਕਿਹਾ ਵੀ ਤੇਰਾ ਕੋਲੇਸਟ੍ਰੋਲ ਹਾਈ ਸੀ ਤੇ ਤੂੰ ਇੱਥੇ ਨੋ ਲਿਖਿਆ ਹੋਇਆ ਜੀ, ਐਂਡ ਯੂ ਡਾਈਡ ਆਫ ਹਾਰਟ ਅਟੈਕ।
ਹੁਣ ਇੱਕ ਸਾਡੇ ਕੋਲ ਹੋਰ ਵੀ ਸਵਾਲ ਹੈਗਾ, ਉਹ ਮੈਂ ਤੁਹਾਡੇ ਅੱਗੇ ਟਾਈਪ ਕਰਕੇ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਤੁਸੀਂ ਫਿਰ ਕਹਿੰਦੇ ਤੇਰੀ ਹੈਂਡ ਰਾਈਟਿੰਗ ਬੜੀ ਮਾੜੀ ਹੈ। ਸਵਾਲ ਇਹ ਹੈਗਾ ਕਿ ਕਿਸੇ ਸਟੂਡੈਂਟ ਦਾ ਪੁੱਛਿਆ ਸਵਾਲ ਹੈ, ਮੇਰਾ ਖਿਆਲ ਇਹ ਕੋਈ ਪੋਸਟ ਗ੍ਰੈਜੂਏਟ ਡਿਗਰੀ ਵਗੈਰਾ ਇੱਥੇ ਕਰ ਰਹੇ ਹੈ। ਉਹ ਕਹਿੰਦੇ ਜੀ ਮੈਂ ਤੁਹਾਡਾ ਪ੍ਰੋਗਰਾਮ ਦੇਖਿਆ ਕਈ ਵਾਰੀ ਅਤੇ ਮੈਨੂੰ ਇੰਸ਼ੋਰੈਂਸ ਬਾਰੇ ਥੋੜ੍ਹਾ ਇਹ ਹੈਗਾ ਕਿ ਇਹ ਇੱਕ ਚੰਗੀ ਚੀਜ਼ ਹੈਗੀ ਆ ਕਿ ਕਿੰਨੀ ਕੁ ਮੈਂ ਇੰਸ਼ੋਰੈਂਸ ਕਵਰ ਲਵਾਂ ਐਜ਼ ਇੰਟਰਨੈਸ਼ਨਲ ਸਟੂਡੈਂਟ, ਕਿ ਜੇ ਮੈਨੂੰ ਕੁਝ ਹੋ ਜੇ ਤਾਂ ਮੇਰੀ ਬੋਡੀ ਵੀ ਘਰ ਚਲੀ ਜਾਏ ਅਤੇ ਮੇਰੇ ਮਾਂ ਪਿਓ ਨੂੰ ਵੀ ਥੋੜ੍ਹੀ ਜਿਹੀ ਸਪੋਰਟ ਮਿਲ ਜਾਵੇ ਫਾਈਨੈਂਸ਼ੀਅਲੀ, ਤਾਂ ਕਿ ਉਹਨਾਂ ਨੂੰ ਵੀ ਧੱਕੇ ਨਾ ਖਾਣੇ ਪੈਣ ਦਰ ਦੇ। ਸੋ ਆਹ ਉਹਨਾਂ ਦਾ ਸਵਾਲ ਹੈਗਾ। ਐਜ਼ ਐਨ ਇੰਟਰਨੈਸ਼ਨਲ ਸਟੂਡੈਂਟ ਸਾਡੇ ਕੋਲ ਬਹੁਤ ਹੀ ਲਿਮਿਟਿਡ ਇਹਨਾਂ ਦੇ ਕਵਰੇਜ ਦੇ ਆਪਸ਼ਨਸ ਹੁੰਦੇ ਨੇ, ਲੇਕਿਨ ਇਹਦੇ ਵਿੱਚ ਜੇ ਤੇ ਇਹਨਾਂ ਕੋਲ ਆਪਣੀ ਜਿਹੜੀ ਅਸੀਂ ਇੰਟਰਨੈਸ਼ਨਲ ਸਟੂਡੈਂਟ ਦੀ ਐਮਰਜੈਂਸੀ ਮੈਡੀਕਲ ਕਰਦੇ ਹਾਂ, ਉਹਦੇ ਵਿੱਚ ਅਸੀਂ ਇੱਕ ਡੈਫੀਨੇਟਲੀ ਕਲੌਜ਼ ਹੁੰਦਾ ਹੈ ਰੀਪੈਟਰੀਏਸ਼ਨ ਬੈਨੀਫਿਟ ਐਂਡ ਸਮਾਲ ਇੰਸ਼ੋਰੈਂਸ ਕਵਰ ਹੁੰਦੀ ਹੈ, ਜਿਹਦੇ ਵਿੱਚ ਇੱਥੇ ਕ੍ਰੀਮੇਸ਼ਨ ਹੁੰਦੀ ਹੈ ਜੇ ਜਾਂ ਫਿਰ ਰੀਪੈਟਰੀਏਸ਼ਨ ਹੁੰਦਾ ਹੈ, ਤੇ ਜੇ ਪੇਰੈਂਟਸ ਜਾਂ ਕਿਸੇ ਨੂੰ ਆਉਣਾ ਪਵੇ ਅਸੀਂ ਉਹਨਾਂ ਦੀ 15 ਦਿਨਾਂ ਦੀ ਲੌਜਿੰਗ ਤੇ ਆਉਣ ਦਾ ਵੀ ਥੋੜਾ ਬਹੁਤ ਉਹਨਾਂ ਦਾ ਐਕਸਪੈਂਸ ਕਵਰ ਕਰ ਸਕਦੇ ਹਾਂ। ਲੇਕਿਨ ਆਪਣੇ ਕੋਲ ਐਸੇ ਵੀ ਪਲਾਨ ਹੈ ਕਿ ਜਿਹੜੇ ਲਾਈਫ ਇੰਸ਼ੋਰੈਂਸ ਐਕਸਟਰਾ ਦੇ ਦਿੰਦੇ ਨੇ। ਸੋ ਆਈ ਵੁੱਡ ਹਾਈਲੀ ਰਿਕਮੈਂਡ ਵੀ ਐਟਲੀਸਟ ਜਿੰਨਾ ਕੁ ਪੇਰੈਂਟਸ ਦੇ ਸਿਰ ਦੇ ਉੱਤੇ ਕਰਜ਼ਾ ਲੈ ਕੇ, ਕਿਉਂਕਿ ਨਾਟ ਐਵਰੀਬਡੀ ਹੈਜ਼ 50 ਲੱਖ 30 ਲੱਖ ਰੁਪਈਆ ਸਿਟਿੰਗ ਇਨ ਦਾ ਅਕਾਊਂਟ ਜਦੋਂ ਬੱਚਿਆਂ ਨੂੰ ਇੱਥੇ ਭੇਜਦੇ ਨੇ, ਰਾਈਟ। ਕਾਫੀ ਉਹਨਾਂ ਦੇ ਖਰਚੇ ਹੋ ਜਾਂਦੇ ਨੇ, 15-20 ਹਜ਼ਾਰ ਦੀ ਉਹਨਾਂ ਦੀ ਫੀਸ, ਸ਼ਾਪਿੰਗ, ਟਿਕਟਾਂ ਐਂਡ ਆਲ ਦਾ ਸਟਫ। ਸੋ ਆਈ ਵੁੱਡ ਐਡਵਾਈਜ਼ ਵੀ ਐਟਲੀਸਟ $1 ਲੱਖ ਦੀ ਘੱਟੋ ਘੱਟ ਆਪਣੀ ਲਾਈਫ ਇੰਸ਼ੋਰੈਂਸ ਲੈ ਕੇ ਰੱਖਣ, ਬੇਅਰ ਮਿਨੀਮਮ $1 ਲੱਖ ਦੀ ਇੰਨੀ ਬਿਲਕੁਲ ਇੰਨੀ ਕੁ ਲੈ ਕੇ ਰੱਖਣ। ਛੋਟੀ ਕਰ ਲੈਣ, ਟਰਮ 10 ਕਰ ਲੈਣ, ਹਲੇ ਵੀ ਜਦੋਂ ਸਾਡੇ ਅਸੀਂ PR ਹੋ ਗਏ ਜਾਂ ਪੈਰ ਲੱਗ ਗਏ, ਅਸੀਂ ਵਰਕ ਪਰਮਿਟ ਤੇ ਆ ਗਏ ਜਾਂ ਕਿਸ ਤਰ੍ਹਾਂ, ਉਦੋਂ ਅਸੀਂ ਉਹਨੂੰ ਵਧਾ ਸਕਦੇ ਹਾਂ। ਤੇ ਇੱਕ ਗੱਲ ਉਹ ਇਹ ਪੁੱਛਦੇ ਨੇ ਨਾਲ ਹੀ ਰਲਦੀ ਹੋਈ ਗੱਲ ਹੀ ਅਗਲਾ ਕੁਐਸਚਨ ਉਹਨਾਂ ਦਾ ਹੈਗਾ ਕਿ ਕਿੰਨਾ ਕੁ ਕਾਸਟ ਕਰਦਾ ਹੈ ਇੱਕ ਬੋਡੀ ਨੂੰ ਇੰਡੀਆ ਭੇਜਣ ਲਈ? Paul ji, that is not a question. I will not be able to answer that because ਹਰ ਇੱਕ 에ਅਰਲਾਈਨ ਦਾ ਡਿਫਰੈਂਟ ਹੁੰਦਾ ਹੈ, ਬਟ ਜਿਹੜੀਆਂ ਸਾਡੀਆਂ ਪਾਲਿਸੀਜ਼ ਹੁੰਦੀਆਂ ਨੇ ਉਹਨਾਂ ਦੇ ਵਿੱਚ ਰੀਪੈਟਰੀਏਸ਼ਨ ਬੈਨੀਫਿਟ ਹੁੰਦਾ ਹੈ ਅਪ ਟੂ $10,000। ਸੋ ਇਹਦਾ ਮਤਲਬ ਇਹ ਆ ਵੀ there must be some cases where the insurance company has paid up to $10,000 to send the body back to their home country. ਪਰਫੈਕਟ ਹੈ ਜੀ। ਸੋ ਮੈਂ ਫਿਰ ਇਹੀ ਕਹੂੰਗਾ ਕਿ ਇਹਨਾਂ ਨੂੰ ਡਾਇਰੈਕਟ ਰੀਚ ਆਊਟ ਕਰਕੇ ਡਿਟੇਲ ਜਾਣਕਾਰੀ ਤੁਸੀਂ ਲੈ ਸਕਦੇ ਹੋ, ਕਿਉਂਕਿ ਇੱਦਾਂ ਦੇ ਅਣਗਿਣਤ ਸਵਾਲ ਜਿਹੜੇ ਹੈਗੇ ਆ ਮੈਨੂੰ ਇਹ ਪਿਛਲੇ ਹਫਤੇ ਤੋਂ ਆਉਣੇ ਸ਼ੁਰੂ ਹੋਏ ਆ। ਉਹ ਕਹਿੰਦੇ ਜੀ ਸਰਬਜੀਤ ਜੀ ਆ ਨਹੀਂ ਰਹੇ, ਸਾਡਾ ਇੱਕ ਸਵਾਲ ਸੀਗਾ। ਮੈਂ ਕਿਹਾ ਜੀ ਉਹਨਾਂ ਨੂੰ ਡਾਇਰੈਕਟ ਕਾਲ ਕਰ ਲਓ 4168793039। ਕਹਿੰਦੇ ਸਾਨੂੰ ਡਰ ਲੱਗਦਾ ਉਹਨੂੰ ਕਾਲ ਕਰਦੇ, ਤੁਸੀਂ ਥੋੜ੍ਹੇ ਜਿਹਾ ਈਜ਼ੀ ਲੱਗਦੇ ਗੱਲ ਕਰਨ ਲਈ, ਤੁਹਾਨੂੰ ਅਸੀਂ ਪੁੱਛ ਲੈਂਦੇ ਹਾਂ, ਤੁਸੀਂ ਉਹਨਾਂ ਨੂੰ ਪੁੱਛਦੇ ਹੋ। ਮੈਂ ਜੀ ਠੀਕ ਹੈ, ਮੈਂ ਇੱਦਾਂ ਕਰ ਲਵਾਂ। ਥੈਂਕ ਯੂ ਜੀ। ਸੋ ਮੇਰੇ ਕੋਲ ਕੋਈ ਡਰਨ ਵਾਲੀ ਗੱਲ ਨਹੀਂ ਹੈ। ਮੈਂ ਮੰਨਿਆ ਕਿ ਮੈਂ ਟੀਚਰ ਸੀ ਤੇ ਬੈਕ ਹੋਮ 12 ਸਾਲ, ਬਟ ਆਈ ਥਿੰਕ ਆਈ ਐਮ ਦ ਟੀਚਰ ਹੂ ਐਨਕਰੇਜਡ that there are no stupid questions, only stupid answers. There are no stupid questions, there are no stupid answers। ਅਸੀਂ ਇਹ ਗੱਲ ਕਰਾਂਗੇ। ਸੋ ਇਹ ਜਿਹੜੀਆਂ ਗੱਲਾਂ ਸਾਨੂੰ ਪੁੱਛਾਂਗੇ, ਸਾਨੂੰ ਬੜਾ ਚੰਗਾ ਲੱਗਦਾ ਸਾਨੂੰ ਕੋਈ ਬੰਦਾ ਆ ਕੇ ਰੀਚ ਆਊਟ ਕਰਦਾ ਤੇ ਕਹਿੰਦਾ ਜੀ ਆਹ ਸਾਨੂੰ ਇਹਦੇ ਬਾਰੇ ਜਾਣਕਾਰੀ ਦਿਓ। ਇਟਸ ਐਕਚੁਅਲੀ ਵੈਰੀ ਰਾਈਟ ਇਨਫੋਰਮੇਸ਼ਨ। ਹੁਣ ਲੋਕਾਂ ਦੇ ਦਿਮਾਗ ਦੇਖ ਲਓ ਕਿੰਨਾ ਕਨਫਿਊਜ਼ਨ ਆ ਕਿ ਕਿੱਧਰ ਨੂੰ ਜਾਈਏ, ਉਹਨਾਂ ਨੂੰ ਪਤਾ ਨਹੀਂ, ਜਾਣਕਾਰੀ ਨਹੀਂ ਹੈਗੀ, ਉਹ ਡਰਦੇ ਗੱਲ ਕਰਦੇ ਕਿਸੇ ਨਾਲ ਕਿ ਸਾਨੂੰ ਇਹ ਫਸਾ ਨਾ ਲਵੇ ਕਿ ਤੂੰ ਅੱਜ ਹੀ ਆ ਜਾ ਤੇ ਅੱਜ ਹੀ ਸਾਈਨ ਕਰ ਦੇ। ਬਿਲਕੁਲ ਜੀ। ਇੱਕ ਛੋਟੀ ਜਿਹੀ ਗੱਲ ਇਹਦੇ ਵਿੱਚ ਕਹੂੰਗੀ, ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਲਾਸਟ ਈਅਰ December 31 ਨੂੰ ਵੀ ਲੈਂਡ ਕੀਤੇ ਨੇ, they should file their taxes if and because they can also some benefits can be applied on their behalf. ਇਹ ਨਾ ਸੋਚਣ ਕਿ ਅਸੀਂ ਜੇ 31 December ਨੂੰ ਲੈਂਡ ਕੀਤੇ ਆ ਤੇ ਅਸੀਂ ਕੀ ਟੈਕਸ ਫਾਈਲ ਕਰਨੇ ਆ ਜਾਂ ਕੀ ਨਹੀਂ ਕਰਨੇ ਆ। whether your income was zero, if you are above 18, you landed 31 December 2023, please file your taxes. For more details, you can contact Gary at 647-339-3039. ਹਾਂਜੀ, ਇਹ ਗੈਰੀ ਕੌਣ ਆ ਗਿਆ ਜੀ? Review Life Tax, Review Life 100. ਓਏ ਮੈਂ ਕਿਹਾ ਤੁਸੀਂ ਮੁਫਤ ਹੀ ਪ੍ਰਮੋਸ਼ਨ ਕਰੀ ਜਾਂਦੇ ਕਿਸੇ ਦੇ ਬਗੈਰ। ਮੈਨੂੰ ਕੀ ਹੈ ਗੈਰੀ? 647. ਨਹੀਂ, ਈਮੇਲ ਕੀ ਹੈ? His email is reviewlife100@gmail.com. Review Life
life100@gmail.com ਇਹਦੇ ਵੈਬਸਾਈਟ ਦੇ ਉੱਤੇ ਵੀ ਅਵੇਲੇਬਲ ਆ। ਤੁਸੀਂ ਉੱਥੇ ਵੈਬਸਾਈਟ ਦੇ ਉੱਤੇ ਜਾ ਕੇ ਵੀ ਇਹਨਾਂ ਕੋਲੋਂ ਜਾਣਕਾਰੀ ਲੈ ਸਕਦੇ ਹੋ। reviewlife100@gmail.com। ਆਈ ਕੈਨ ਟੈਲ ਯੂ ਹੀ ਇਜ਼ ਵੈਰੀ ਰਿਸਪੌਂਸਿਵ। ਜੇ ਅਸੀਂ ਵੈਬਸਾਈਟ ਤੋਂ ਇਹਨਾਂ ਦਾ ਫਾਰਮ ਲਾਇਆ ਉੱਥੇ, ਤੁਸੀਂ ਫਾਰਮ ਦੇ ਥਰੂ ਜਾ ਕੇ ਇਹਨਾਂ ਨਾਲ ਗੱਲ ਕਰ ਲਿਓ ਤੇ ਹੀ ਵਿਲ ਬੀ ਹੈਪੀ ਟੂ ਅਸਿਸਟ ਯੂ ਵਿਦ ਵਟ ਐਵਰ ਸਿਚੁਏਸ਼ਨ ਯੂ ਆਰ ਇਨ। ਸੋ ਇਹ ਤੁਹਾਡੇ ਸਵਾਲਾਂ ਜਵਾਬ ਦਿੱਤੇ ਜੀ ਆਪਣੇ ਸਰਬਜੀਤ ਲੁੱਧੜ ਜੀ ਨੇ। ਅਸੀਂ ਅੱਜ ਗੱਲ ਕਰਨੀ ਚਾਹੁੰਦੇ ਸੀਗੇ 7 ways the housing problem can be handled। ਤੁਸੀਂ ਦੱਸੋ ਕਿ ਤੁਹਾਡੇ ਮਾਈਂਡ 'ਚ ਕੀ ਆਉਂਦਾ ਜਦੋਂ ਹਾਊਸਿੰਗ ਪ੍ਰੋਬਲਮ ਆਉਂਦੀ ਹੈ, ਕੀ ਸਰਕਾਰ ਨੂੰ ਕਰਨਾ ਚਾਹੀਦਾ? ਅਸੀਂ ਇਹਦੀ ਡਿਟੇਲਡ ਗੱਲ ਹੁਣ ਕੱਲ੍ਹ ਕਰਾਂਗੇ, ਅੱਜ ਤੇ ਨਹੀਂ ਸਾਡੇ ਕੋਲ ਟਾਈਮ ਹੈਗਾ, ਪਰ ਕੱਲ੍ਹ ਅਸੀਂ ਜਿਹੜੇ ਇਹ ਪ੍ਰਪੋਜ਼ ਕੀਤੇ ਕੋਈ ਚੇਂਜਸ ਹੈਗੇ ਆ ਉਹਨਾਂ ਦੇ ਵਿੱਚੋਂ ਕੀ ਪਤਾ 7 ਦੇ 10 ਬਣ ਜਾਣ। ਤੁਸੀਂ ਇਹ ਦੱਸ ਸਕਦੇ ਹੋ ਕਿ ਕਿਹੜਾ ਤੁਹਾਡੇ ਹਿਸਾਬ ਨਾਲ ਵਧੀਆ ਆਪਸ਼ਨ ਹੈਗਾ। ਵੀ ਵੁੱਡ ਲਾਈਕ ਟੂ ਹੀਅਰ ਫਰੋਮ ਯੂ। ਸਰਬਜੀਤ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਸਰੋਤਿਆਂ ਨਾਲ ਇੰਨੀ ਜਾਣਕਾਰੀ ਸਾਂਝੀ ਕੀਤੀ ਆ ਤੇ ਅਸੀਂ ਤੁਹਾਨੂੰ ਉਹ ਨੰਬਰ ਜਿਹੜਾ ਬੀਬੀ ਦਾ ਹੈਗਾ ਭੇਜ ਦਿਆਂਗੇ ਜਿਨ੍ਹਾਂ ਨੇ ਸਾਨੂੰ ਸਵਾਲ ਪੁੱਛਿਆ ਸੀਗਾ ਕਿ ਹਸਬੈਂਡ ਦੀ ਪਾਲਿਸੀ ਕਿਉਂ ਨਹੀਂ ਮਿਲ ਰਹੀ। ਗੱਲ ਇਹ ਹੈ ਕਿ ਉਹਨਾਂ ਨੇ ਸਵਾਲ ਪੁੱਛਿਆ ਗਲਤ ਬੰਦੇ ਨੂੰ ਤੇ ਸਾਡਾ ਵੀ ਦਿਮਾਗ ਉੱਦਾਂ ਹੀ ਚੱਲਦਾ, ਸਾਨੂੰ ਇੰਨੀ ਗੱਲ ਸਮਝ ਤੇ ਆਉਂਦੀ ਨਹੀਂ ਗੀ। ਉਹੀ ਮੈਨੂੰ ਕਿਹਾ, ਮੈਂ ਬੀਬਾ ਉਹਨਾਂ ਨੂੰ ਗੱਲ ਕਰ ਲਾ ਜਾ ਕੇ, ਮੈਨੂੰ ਇਹਨਾਂ ਚੀਜ਼ਾਂ ਬਾਰੇ ਇੰਨੀ ਨੌਲੇਜ ਨਹੀਂ ਹੈਗੀ। ਪਰ ਐਨੀਵੇਜ਼ ਵੀ ਵਿਲ ਸ਼ੇਅਰ ਦੈਟ ਇਨਫੋਰਮੇਸ਼ਨ ਵਿਦ ਯੂ। ਸੋ ਤੁਸੀਂ ਸਾਨੂੰ ਦੱਸਿਓ ਜ਼ਰੂਰ ਕਿ ਕੁੰਡੀ ਕਿੱਥੇ ਫਸੀ ਸੀ ਜਿਹੜੀ ਹੱਲ ਨਹੀਂ ਕੀਤੀ। ਡੈਫੀਨਿਟਲੀ ਭਾਜੀ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਡੇ ਪ੍ਰੋਗਰਾਮ 'ਚ ਆਏ। ਅਸੀਂ ਆਗਿਆ ਲੈਣੀ ਚਾਹਾਂਗੇ ਜੀ। ਜਾਣ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਦੱਸ ਦਈਏ ਕਿ ਅਸੀਂ ਕੱਲ੍ਹ ਇਸ ਪ੍ਰੋਗਰਾਮ ਦੇ ਵਿੱਚ ਇਹ ਜਿਹੜੇ 7 ਤਰੀਕੇ ਹੈਗੇ ਆ ਇਹਨਾਂ ਬਾਰੇ ਜ਼ਰੂਰ ਗੱਲਬਾਤ ਕਰਾਂਗੇ। ਅਨਾਊਂਸਮੈਂਟ ਦੀ ਵੀ ਜਿਹੜੀ ਇਨਫੋਰਮੇਸ਼ਨ ਹੈਗੀ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਹੋਰ ਜਿਹੜੀ ਵੀ ਇਕੋਨਮੀ ਦੇ ਰਿਲੇਟਿਡ ਜਾਣਕਾਰੀ ਹੋਏਗੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਕੱਲ੍ਹ ਅਸੀਂ 5 ਮਿੰਟ ਪਹਿਲਾਂ ਬੰਦ ਕਰਨਾ, ਸਾਡਾ ਟੋਸਟ ਮਾਸਟਰ ਦਾ ਪ੍ਰੋਗਰਾਮ ਹੈ ਕੱਲ੍ਹ। ਸੋ ਜੇ ਜੁਆਇਨ ਕਰ ਸਕਦੇ ਹੋ, ਫੀਲ ਫਰੀ ਟੂ ਜੁਆਇਨ ਅਸ। ਅਸੀਂ ਜਾਣਕਾਰੀ ਤੁਹਾਨੂੰ ਭੇਜ ਦਿਆਂਗੇ। ਸਰਬਜੀਤ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵਨਸ ਅਗੇਨ। ਥੈਂਕ ਯੂ ਵੈਰੀ ਮਚ ਫॉर ਬੀਇੰਗ ਪਾਰਟ ਆਫ RETV। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਰੱਬ ਰਾਖਾ।